Why rate of exchange is made the rate at which one unit of a currency of a country is exchanged for the currency of another currency country ਕਹਿੰਦੇ exchange rate ਉਹ rate ਹੈ ਜਿਸ ਦੇ ਦੁਆਰਾ ਇੱਕ ਦੇਸ਼ ਦੀ ਜਿਹੜੀ currency ਹੈ ਉਹ ਦੂਸਰੇ ਦੇਸ਼ ਦੀ currency ਦੇ ਨਾਲ exchange ਕੀਤੀ ਜਾਂਦੀ ਹੈ ਕਹਿੰਦੇ ਇਕਨੋਮਿਕਸ ਦੇ ਵਿੱਚ ਮੋਸਟਲੀ ਇਕਨੋਮੀ ਦੇ ਵਿੱਚ ਫੋਰਨ ਐਕਸਚੇਂਜ ਕਹਿੰਦੇ ਬ੍ਰੌਡਰ ਟਰਮਸ ਦੇ ਵਿੱਚ ਲਿਖੀ ਜਾਂਦੀ ਹੈ ਫੋਰਨ ਐਕਸਚੇਂਜ ਸ਼ੁੱਡ ਰੈਫਰਸ ਟੂ all those activities through which citizens of different countries make payments for their transactions in different currencies ਫੋਰਨ ਐਕਸਚੇਂਜ ਦੇ ਵਿੱਚ ਕਹਿੰਦੇ ਸਾਰੇ ਕੰਟਰੀਜ਼ ਦੀਆਂ ਉਹ ਪੇਮੈਂਟਸ ਲਿੱਤੀਆਂ ਜਾਂਦੀਆਂ ਨੇ ਜਿਹਦੇ ਥਰੂ ਕਹਿੰਦੇ ਡਿਫਰੈਂਟ ਕੰਟਰੀਜ਼ ਦੇ ਵਿੱਚ ਕੀ ਹੁੰਦੀਆਂ ਨੇ ਕਰੰਸੀ ਦੀਆਂ ਟ੍ਰਾਂਜੈਕਸ਼ਨਸ ਹੁੰਦੀਆਂ ਨੇ ਐਂਡ ਨੈਕਸਟ ਇਜ਼ ਦਾ ਹੈਡਜਿੰਗ ਫੰਕਸ਼ਨਸ ਇਹਦੇ ਵਿੱਚ ਕੀ ਆ ਕਹਿੰਦੇ ਪ੍ਰੋਟੈਕਸ਼ਨ ਅਗੇਂਸਟ ਦਾ ਰਿਸਕ ਰਿਲੇਟਡ ਟੂ ਵੇਰੀਏਸ਼ਨ ਇਨ ਫੋਰਨ ਐਕਸਚੇਂਜ ਰੇਟ ਕਿਉਂਕਿ ਜਿਹੜਾ ਐਕਸਚੇਂਜ ਰੇਟ ਆ ਉਹ ਇਨਕਰੀਜ਼ ਡਿਕਰੀਜ਼ ਹੁੰਦਾ ਜਿਸ ਦੇ ਥਰੂ ਕਹਿੰਦੇ ਡਿਫਰੈਂਟ ਕੰਟਰੀਜ਼ ਦੀ ਜਿਹੜੀ ਕਰੰਸੀ ਉਹਦੀ ਵੈਲਿਊ ਵੀ ਇਨਕਰੀਜ਼ ਡਿਕਰੀਜ਼ ਹੁੰਦੀ ਆ ਕਹਿੰਦੇ 10 ਹੈਡਿੰਗਸ ਫੰਕਸ਼ਨ ਹੈ ਡਿਮਾਂਡ ਫॉर ਐਂਡ ਸਪਲਾਈ ਆਫ ਫੋਰਨ ਐਕਸਚੇਂਜ ਇਜ਼ ਕਮਿਟਡ ਐਟ some commonly agreed rate at of exchange when committed are to be honored on some future states and now next is ਕਹਿੰਦੇ foreign exchange market ਦੇ ਵਿੱਚ ਕਹਿੰਦੇ two operations ਨੇ ਕਹਿੰਦੇ first ਹੈਗਾ spot market ਕਹਿੰਦੇ ਜਿਹਨੂੰ ਆਪਾਂ current market ਵੀ ਕਹਿੰਦੇ ਆ operations of ਫੋਰਨ ਐਕਸਚੇਂਜ ਮਾਰਕੀਟ ਦੇ ਵਿੱਚ ਫਰਸਟ ਹੈ ਕਹਿੰਦੇ ਸਪॉट ਮਾਰਕੀਟ ਕਰੰਟ ਮਾਰਕੀਟ ਐਂਡ ਦੂਸਰੀ ਆਪਣੀ ਫਾਰਵਰਡ ਮਾਰਕੀਟ ਤਾਂ ਸਪॉट ਮਾਰਕੀਟ ਕਿਹੜੀ ਹੁੰਦੀ ਆ ਸਪॉट ਮਾਰਕੀਟ ਫॉर ਫੋਰਨ ਐਕਸਚੇਂਜ ਇਜ਼ that market which handles only spot transactions or current transactions ਜਿਸ ਮਾਰਕੀਟ ਦੇ ਵਿੱਚ ਕਹਿੰਦੇ ਓਨਲੀ ਕਰੰਟ ਐਂਡ ਸਪॉट ਟ੍ਰਾਂਜੈਕਸ਼ਨਸ ਕੀਤੀਆਂ ਜਾਂਦੀਆਂ ਨੇ ਉਹਨੂੰ ਆਪਾਂ ਸਪॉट ਮਾਰਕੀਟ ਕਹਾਂਗੇ ਜਿਵੇਂ ਕਿ ਮੋਸਟਲੀ ਕਹਿੰਦੇ ਇਨ ਟਰਮਸ ਆਫ ਪੀਰੀਅਡਸ ਆਫ ਟ੍ਰਾਂਜੈਕਸ਼ਨਸ ਦੇ ਟਾਈਮ ਜਿਵੇਂ ਕਿ ਇਹਦੇ ਵਿੱਚ ਡੇਲੀ ਨੇਚਰਸ ਹੋ ਗਿਆ ਡੇਲੀ ਟ੍ਰਾਂਜੈਕਸ਼ਨਸ ਹੋ ਗਿਆ ਠੀਕ ਹੈ ਕਹਿੰਦੇ ਫਿਊਚਰਸ ਦੀ ਕੋਈ ਵੀ ਟ੍ਰੇਡ ਇਹਦੇ ਵਿੱਚ ਨਹੀਂ ਆਏਗੀ ਐਂਡ ਸੈਕੰਡਲੀ ਦਾ ਰੇਟ ਆਫ ਐਕਸਚੇਂਜ ਵਿਚ ਇਜ਼ ਡਿਟਰਮਾਈਨਡ ਇਨ ਸਪॉट ਮਾਰਕੀਟ ਇਜ਼ known as spot rate ਕਹਿੰਦੇ ਜਿਹਦੇ ਥਰੂ ਐਕਸਚੇਂਜ ਕੀਤੀ ਜਾਂਦੀ ਹੈ ਸਪॉट ਮਾਰਕੀਟ ਦੇ ਵਿੱਚ ਉਹਨੂੰ ਆਪਾਂ spot rate exchange ਬੋਲਦੇ ਆ ਕਹਿੰਦੇ spot rate exchange or current rate of exchange is that which happens the prevailing at the times what transactions are incurred and the second have now operations of the foreign exchange market that is the forward market ਹੁਣ forward market ਕਿਹੜੀ ਹੁੰਦੀ ਆ forward markets for foreign exchange is that market which handles such transactions of foreign exchange as are made for future delivery ਜਿਹਦੇ ਵਿੱਚ ਕਹਿੰਦੇ ਜਿਹੜੀਆਂ ਵੀ transactions futures ਦੇ ਲਈ ਟਾਲੀਆਂ ਜਾਂਦੀਆਂ ਨੇ futures ਦੇ ਵਿੱਚ ਉਹਨਾਂ ਦੀ delivery ਕੀਤੀ ਜਾਂਦੀ ਹੈ that is a forward market such transactions are signed today but are to materialize on the some futures ਡੇਟ ਕਹਿੰਦੇ ਇਹਦੇ ਵਿੱਚ ਕੀ ਆ ਜੋ ਵੀ ਪੇਮੈਂਟਸ ਨੇ ਜੋ ਵੀ ਟ੍ਰਾਂਜੈਕਸ਼ਨਸ ਨੇ ਉਹ ਸਾਈਨ ਟੂਡੇ ਕੀਤੀਆਂ ਜਾਣਗੀਆਂ ਲੇਕਿਨ ਪੇਮੈਂਟਸ ਉਹਨਾਂ ਦੀ ਆਪਣਾ ਜੋ ਵੀ ਹੈ ਮਟੀਰੀਅਲਿਜ਼ਮ ਪ੍ਰੋਵਾਈਡ ਉਹ ਕੀਤੀਆਂ ਜਾਣਗੀਆਂ ਫਿਊਚਰਸ ਦੇ ਵਿੱਚ ਇਟ ਓਨਲੀ ਕੈਟਰਸ ਫॉर ਫਾਰਵਰਡ ਟ੍ਰਾਂਜੈਕਸ਼ਨ ਇਟ ਡਸ ਨਾਟ ਡੀਲ ਵਿਦ ਸਪॉट ਟ੍ਰਾਂਜੈਕਸ਼ਨਸ ਇਨ ਦਾ ਫੋਰਨ ਟ੍ਰੇਡ ਐਂਡ ਇਹਦੇ ਵਿੱਚ ਕੀ ਆ ਫੋਰਨ ਐਕਸਚੇਂਜ ਰੇਟ ਦੇ ਵਿੱਚ ਐਕਸਚੇਂਜ ਰੇਟ ਕਹਿੰਦੇ ਹੁੰਦਾ ਹੈ ਜਿਹਦੇ ਥਰੂ ਐਕਸਚੇਂਜ ਕੀਤੀ ਜਾਂਦੀ ਹੈ ਐਟ ਵਿਚ ਫਾਰਵਰਡ ਟ੍ਰਾਂਜੈਕਸ਼ਨਸ ਆਰ ਟੂ ਬੀ honored. Why are forward transaction contract? It makes speculative gains and risk if any adverse effects. And ਉਸ ਤੋਂ ਬਾਅਦ ਹੈ ਆਪਣਾ exchange rates ਜਾਂ regimes. Exchange rate regimes ਦੇ ਵਿੱਚ ਸਭ ਤੋਂ ਪਹਿਲਾ ਹੈ अपना floating exchange rate फिर fixed exchange rate and फिर packs and crawling packs bands and managed float ਤਾਂ ਸਭ ਤੋਂ ਪਹਿਲਾਂ ਅਸੀਂ ਦੇਖਦੇ ਹਾਂ ਐਕਸਚੇਂਜ ਰੇਟ ਕਹਿੰਦੇ ਐਕਸਚੇਂਜ ਰੇਟ ਕੀ ਹੁੰਦੀ ਆ ਐਕਸਚੇਂਜ ਰੇਟ ਰਿਜ਼ਾਈਨ ਤੋਂ ਪਹਿਲਾਂ ਐਕਸਚੇਂਜ ਰੇਟ ਦੇਖ ਸਕਦੇ ਹੋ ਤੁਸੀਂ ਐਕਸਚੇਂਜ ਰੇਟ ਕਹਿੰਦੇ ਉਹ ਰੇਟ ਆ that at which one unit of currency of a country can be exchanged for the number of units of a currency of another country ਐਕਸਚੇਂਜ ਰੇਟ ਤੇ ਕਹਿੰਦੇ ਉਹ ਰੇਟ ਆ ਜਿਹਦੇ ਥਰੂ ਇੱਕ ਕੰਟਰੀ ਦੀ ਜਿਹੜੀ ਕਰੰਸੀ ਹੈ ਉਹਨੂੰ ਦੂਸਰੇ ਜਿਹੜੀ ਹੈ ਕੰਟਰੀ ਉਹਦੀ ਕਰੰਸੀ ਦੇ ਕਿੰਨੇ ਯੂਨਿਟਸ ਦੇ ਨਾਲ ਚੇਂਜ ਕੀਤਾ ਜਾ ਸਕਦਾ ਹੈ ਐਕਸਚੇਂਜ ਰੇਟ ਸਾਨੂੰ ਉਹ ਦੱਸਦਾ ਹੈ ਇਨ ਅਦਰ ਵਰਡਸ ਦੇ ਵਿੱਚ ਕਹਿ ਸਕਦੇ ਆਪਾਂ ਇਟ ਇਜ਼ ਅ ਪ੍ਰਾਈਸ ਪੇਡ ਇਨ ਡੋਮੈਸਟਿਕ ਕਰੰਸੀ ਇਨ ਆਰਡਰ ਟੂ ਗੈਟ 1 ਯੂਨਿਟ ਆਫ ਫੋਰਨ ਕਰੰਸੀ ਆਪਾਂ
ਨੋਰਮਲ ਐਗਜ਼ਾਮਪਲ ਵੀ ਲੈ ਸਕਦੇ ਹਾਂ, ਜਿਵੇਂ ਕਿ ਆਪਾਂ ਨੂੰ ਇੱਕ ਫੋਰਨ ਕਰੰਸੀ, ਇੱਕ ਫੋਰਨ ਯੂਨਿਟ ਆਫ ਕਰੰਸੀ ਦਾ ਬਾਏ ਕਰਨ ਦੇ ਲਈ ਜਿਹੜੀ ਡੋਮੈਸਟਿਕ ਕਰੰਸੀ ਉਹ ਕਿੰਨੀ ਦੇਣੀ ਪਏਗੀ, ਤਾਂ ਇਟ ਇਜ਼ ਕਾਲਡ ਫੋਰਨ ਐਕਸਚੇਂਜ। ਕਹਿੰਦੇ ਇਹਨੂੰ ਟੂ ਵੇਜ਼ ਦੇ ਨਾਲ ਐਕਸਪ੍ਰੈਸ ਕੀਤਾ ਜਾ ਸਕਦਾ ਹੈ, ਜਿਵੇਂ ਕਿ USA ਡਾਲਰ 1 ਇਜ਼ ਇਕੁਅਲ ਟੂ 55 ਰੁਪੀਜ਼, ਮੀਨਸ ਅੱਗੇ ਆਪਾਂ ਨੂੰ USA ਡਾਲਰ ਲੈਣਾ ਹੈ 1, ਤਾਂ ਆਪਾਂ ਨੂੰ ਕੀ ਹੈ ਉਹਦੇ ਲਈ 55 ਰੁਪੀਜ਼ ਦੇਣੇ ਪੈਣਗੇ। ਅਗਰ ਆਪਾਂ ਨੇ ਸੈਂਟਸ ਲੈਣੇ ਨੇ ਤਾਂ ਕਹਿੰਦੇ 1.8 ਸੈਂਟਸ ਦੇ ਲਈ ਸਾਨੂੰ ਰੁਪੀਜ਼ 1 ਦੇਣਾ ਪਏਗਾ। that this is the exchange rate, ਕਹਿੰਦੇ exchange rate express the ratio of exchange between the currencies of two countries, ਕਿ two countries ਦੀਆਂ ਜਿਹੜੀਆਂ currencies ਨੇ ਉਹ ਕਿਸ rate ਦੇ ਨਾਲ exchange ਹੋਣਗੀਆਂ, that is the called exchange rate. It is the price of currency expressed in terms of another country. ਤਾਂ ਡੈਫੀਨੇਸ਼ਨਸ ਆਪਾਂ ਦੇਖ ਸਕਦੇ ਹਾਂ। ਕਰਾਊਥਰ ਦੀ ਡੈਫੀਨੇਸ਼ਨ ਹੈ, ਦ ਰੇਟ ਆਫ ਐਕਸਚੇਂਜ measures number of unit of a one currency which is exchanged in the foreign market for one unit of another's। then exchange rate ਨੂੰ ਕਹਿੰਦੇ whether the rate of exchange should be fixed or flexible। ਦੇਖੋ ਜਿਹੜੀ exchange rate ਆ ਉਹ two types ਦੀ ਹੋ ਸਕਦੀ ਆ, fixed exchange rate ਵੀ ਹੋ ਸਕਦੀ ਆ and flexible exchange rate ਵੀ ਹੋ ਸਕਦੀ ਆ। rate of exchange remains fixed under gold standard। ਅਗਰ ਕਹਿੰਦੇ ਐਕਸਚੇਂਜ ਰੇਟ ਫਿਕਸ ਹੈ ਤਾਂ ਗੋਲਡ ਸਟੈਂਡਰਡਸ ਦੇ ਵਿੱਚ ਉਹ ਫਿਕਸ ਰਹੇਗੀ। ਇਨ ਕੇਸ ਆਫ ਪੇਪਰ ਮਨੀ ਸਟੈਂਡਰਡਸ ਇਟ ਮੇ ਬੀ ਫਿਕਸਡ ਔਰ ਫਲੈਕਸੀਬਲ। ਅਗਰ ਪੇਪਰ ਮਨੀ ਦੇ ਸਟੈਂਡਰਡਸ ਦੇ ਵਿੱਚ ਆ ਤਾਂ ਇਹ ਫਿਕਸ ਵੀ ਹੋ ਸਕਦੀ ਹੈ ਐਂਡ ਫਲੈਕਸੀਬਲ ਵੀ ਹੋ ਸਕਦੀ ਆ। ਕਹਿੰਦੇ ਇੰਟਰਨੈਸ਼ਨਲ ਮੋਨੇਟਰੀ ਫੰਡ ਜਿਹਨੂੰ ਆਪਾਂ IMF ਕਹਿੰਦੇ ਆ ਵਾਸ ਐਸਟੈਬਲਿਸ਼ਡ ਇਨ 1945 ਵਿਦ ਦਾ ਆਬਜੈਕਟਿਵ ਆਫ ਸਟੈਬਲਾਈਜੇਸ਼ਨਸ ਆਫ ਰੇਟ ਆਫ ਐਕਸਚੇਂਜ। ਕਹਿੰਦੇ ਜਿਹੜਾ ਰੇਟ ਆਫ ਐਕਸਚੇਂਜ ਦੇ ਵਿੱਚ ਇਨਕਰੀਜ਼ ਡਿਕਰੀਜ਼ ਹੁੰਦਾ ਸੀ ਉਹਨੂੰ ਸਟੇਬਲ ਕਰਨ ਦੇ ਲਈ 1945 ਦੇ ਵਿੱਚ ਜਿਹੜਾ IMF ਹੈ ਇੰਟਰਨੈਸ਼ਨਲ ਮੋਨੇਟਰੀ ਫੰਡ ਉਹ ਐਸਟੈਬਲਿਸ਼ ਕੀਤਾ ਗਿਆ ਸੀ ਐਂਡ 1977 ਦੇ ਵਿੱਚ IMF ਹੈਜ਼ ਆਲਸੋ ਐਗਰੀਡ ਟੂ ਦਾ ਪ੍ਰਿੰਸੀਪਲ ਆਫ ਫਲੈਕਸੀਬਲ ਐਕਸਚੇਂਜ ਰੇਟ। IMF ਨੇ ਕਿਹਾ ਸੀ ਕਿ ਜਿਹੜਾ ਆਪਣਾ ਐਕਸਚੇਂਜ ਰੇਟ ਆ ਉਹ ਫਲੈਕਸੀਬਲ ਹੋਣਾ ਚਾਹੀਦਾ ਹੈ। But there is a difference between fixed exchange rate and flexible exchange rate। ਤਾਂ ਸਭ ਤੋਂ ਪਹਿਲਾਂ ਤੁਸੀਂ fixed rate of exchange ਦੇਖ ਸਕਦੇ ਹੋ। ਤਾਂ fixed rate of exchange ਕੀ ਹੁੰਦਾ ਹੈ, ਜਿਹਨੂੰ fixed exchange rate ਕਹਿੰਦੇ ਆ। Fixed rate of exchange means that rate of exchange is fixed by the government। ਅਗਰ fixed exchange rate ਆ ਤਾਂ ਜਿਹੜਾ exchange rate ਆ ਉਹ government ਦੇ ਦੁਆਰਾ fix ਕੀਤਾ ਜਾਂਦਾ ਹੈ। All efforts are made by the government to enforce this rate। ਜੋ ਵੀ ਕਹਿੰਦੇ ਇੰਸਟਰੂਮੈਂਟਸ ਨੇ ਉਹ ਗਵਰਨਮੈਂਟ ਦੇ ਦੁਆਰਾ ਕੀਤੇ ਜਾਂਦੇ ਨੇ ਤਾਂ ਜੋ ਜਿਹੜਾ ਆਪਣਾ ਰੇਟ ਆ ਉਹ ਸਟੇਬਲ ਰਹੇ। These efforts are technically called, ਜਿਹੜੇ efforts use ਕੀਤੇ ਜਾਂਦੇ ਨੇ ਇਹਨਾਂ ਨੂੰ ਪਿਗਿੰਗ ਆਪਰੇਸ਼ਨ ਕਹਿੰਦੇ ਆ। Under the Charter of International Monetary Fund, every member country should fix the per value of its currency in the terms of gold or dollar। ਫਿਕਸ ਐਕਸਚੇਂਜ ਰੇਟ ਦੇ ਵਿੱਚ ਕਹਿੰਦੇ IMF ਦੇ ਦੁਆਰਾ ਜੋ ਵੀ ਕਹਿੰਦੇ ਕੰਟਰੀਜ਼ IMF ਦੀਆਂ ਮੈਂਬਰਸ ਨੇ, ਇੰਟਰਨੈਸ਼ਨਲ ਮੋਨੇਟਰੀ ਫੰਡ ਦੀਆਂ ਮੈਂਬਰਸ ਨੇ, ਤਾਂ ਉਹਨਾਂ ਨੂੰ ਕਹਿੰਦੇ ਆਪਣੀ ਕਰੰਸੀ ਦੀ ਗੋਲਡ ਜਾਂ ਡਾਲਰਸ ਦੀ ਟਰਮਸ ਦੇ ਵਿੱਚ ਵੈਲਿਊਜ਼ ਨੂੰ ਦੱਸਣਾ ਪੈਂਦਾ ਹੈ ਕਿ ਸਾਡਾ ਕਰੰਸੀ ਡਾਲਰਸ ਜਾਂ ਰੁਪੀਜ਼ ਦੇ ਇੰਨਾ ਇਕੁਅਲ ਆ। ਦੈਨ ਉਹਨਾਂ ਨੂੰ ਫਿਕਸ ਕਰਨਾ ਪੈਂਦਾ ਹੈ ਡਾਲਰਸ ਤੇ ਆਪਣਾ ਜੋ ਹੈ ਗੋਲਡ ਦੇ ਰੂਪ ਦੇ ਵਿੱਚ ਜੋ ਕਰੰਸੀ ਦੀ ਵੈਲਿਊ ਹੈ। ਰੇਟ ਆਫ ਐਕਸਚੇਂਜ ਆਫ ਅ ਕੰਟਰੀਜ਼ ਕਰੰਸੀ ਵਾਸ ਫਿਕਸਡ ਔਨ ਦਾ ਬੇਸਿਸ ਆਫ par value of its currency in the terms of gold and dollar। A member country could change par value of its currency। ਕਹਿੰਦੇ ਹਰ ਇੱਕ ਜਿਹੜੀ ਕੰਟਰੀ ਹੈ ਉਹ ਉਦੋਂ ਹੀ ਆਪਣੀ ਜਿਹੜੀ ਕਰੰਸੀ ਹੈ ਉਹਦੀ ਪਾਰ ਵੈਲਿਊ ਚੇਂਜ ਕਰ ਸਕਦੀ ਹੈ ਜਦੋਂ ਕਹਿੰਦੇ ਡੀਵੈਲੂਏਸ਼ਨ ਐਂਡ ਓਵਰ ਵੈਲੂਏਸ਼ਨ ਹੈ। Why 10% after notify the fund। 10% ਤੋਂ ਜ਼ਿਆਦਾ ਡੀਵੈਲੂਏਸ਼ਨ ਹੋਈ ਆ ਜਾਂ ਓਵਰ ਵੈਲੂਏਸ਼ਨ ਹੋਈ ਆ ਉਸ ਤੋਂ ਬਾਅਦ ਹੀ ਜਿਹੜੀ ਪਾਰ ਵੈਲਿਊ ਆ ਆਪਣੀ ਪਾਰ ਵੈਲਿਊ ਹੈ ਆਪਣੀ ਕਰੰਸੀ ਦੀ ਉਹਨੂੰ ਚੇਂਜ ਕੀਤਾ ਜਾ ਸਕਦਾ ਹੈ। ਇਨ ਕੇਸ ਆਫ ਲਾਰਜਰ ਚੇਂਜ ਇਟ ਹੈਜ਼ ਟੂ ਸੀਕ ਦਾ ਅਪਰੂਵਲ ਆਫ ਫੰਡ। ਕਹਿੰਦੇ ਫਿਕਸਡ ਐਕਸਚੇਂਜ ਰੇਟ ਇਜ਼ ਨਾਟ ਡਿਟਰਮਾਈਨਡ ਬਾਈ ਦਾ ਮਾਰਕੀਟ ਕੰਡੀਸ਼ਨਸ। ਮਾਰਕੀਟ ਦੇ ਵਿੱਚ
ਕਰੰਸੀ ਫੋਰਨ ਕਰੰਸੀ ਦੀ ਡਿਮਾਂਡ ਤੇ ਸਪਲਾਈ ਦੇ ਥਰੂ ਕਹਿੰਦੇ ਇਹਦੇ ਵਿੱਚ ਕੋਈ ਵੀ ਚੇਂਜ ਨਹੀਂ ਆਉਂਦਾ, ਇਹਦੇ ਵਿੱਚ ਸਿਰਫ ਗਵਰਨਮੈਂਟ ਦੇ ਥਰੂ ਕਹਿੰਦੇ ਜਿਹੜੀ ਹੈ ਆਪਣੀ ਪਾਰ ਵੈਲਿਊਜ਼ 골ਡ ਜਾਂ ਡਾਲਰਸ ਦੇ ਥਰੂ ਕੀ ਆ ਫਿਕਸ ਕੀਤੀ ਜਾਂਦੀ ਆ। ਇਟ ਸਬਜੈਕਟਸ ਟੂ ਫਲਕਚੁਏਟਸ ਐਂਡ ਕਹਿੰਦੇ ਜਦੋਂ ਫਿਕਸ ਐਕਸਚੇਂਜ ਰੇਟ ਹੁੰਦਾ ਹੈ ਤਾਂ ਇਹਦੇ ਨਾਲ ਰਿਲੇਟਡ ਕੁਝ ਆਰਗੂਮੈਂਟਸ ਨੇ ਐਂਡ ਕੁਝ ਡਿਸ ਆਰਗੂਮੈਂਟਸ ਨੇ ਕਿ ਸਾਡੀ ਇਕਨੋਮੀ ਦੇ ਵਿੱਚ ਫਿਕਸ ਐਕਸਚੇਂਜ ਰੇਟ ਦੇ ਕੀ ਬੈਨੀਫਿਟਸ ਨੇ ਤੇ ਡੀਮੈਰਿਟਸ ਕੀ ਨੇ। ਤਾਂ ਸਭ ਤੋਂ ਪਹਿਲਾਂ ਅਗਰ ਫਿਕਸ ਐਕਸਚੇਂਜ ਰੇਟ ਹੈ ਤਾਂ ਉਹਦੇ ਫੇਵਰ ਦੇ ਵਿੱਚ ਆਰਗੂਮੈਂਟਸ ਨੇ, ਠੀਕ ਹੈ। ਮੈਰਿਟਸ ਕੀ ਨੇ? ਫਰਸਟ, ਇਨਕਰੇਜ ਟੂ ਇੰਟਰਨੈਸ਼ਨਲ ਟ੍ਰੇਡ। ਅਗਰ ਕਹਿੰਦੇ ਐਕਸਚੇਂਜ ਰੇਟ ਫਿਕਸ ਹੋਏਗੀ, ਸਾਨੂੰ ਪਤਾ ਹੈ ਕਿ ਸਾਨੂੰ ਆਪਣੇ 55 ਰੁਪੀਸ ਦੇ ਬਦਲੇ ਯੂਐਸਏ ਡਾਲਰ 1 ਮਿਲੇਗਾ, ਤਾਂ ਇਟਸ ਮੀਨਸ ਵੈਲਿਊਜ਼ ਫਿਕਸ ਹੈ, ਠੀਕ ਹੈ, ਕਰੰਸੀ ਦੀ। ਤਾਂ ਜਿਹੜੀ ਸਾਡੀ ਇੰਟਰਨੈਸ਼ਨਲ ਟ੍ਰੇਡ ਹੈ ਉਹਦੇ ਵਿੱਚ ਇਨਕਰੀਜ਼ ਹੋਏਗਾ, ਕਿਉਂਕਿ ਸਾਨੂੰ ਪਤਾ ਹੈ ਅਗਰ ਇੰਪੋਰਟ ਕਰਨਾ ਹੈ ਤਾਂ ਮੈਨੂੰ ਇੰਨੀ ਫੋਰਨ ਕਰੰਸੀ ਚਾਹੀਦੀ ਹੈ, ਮੇਰੀ ਡੋਮੈਸਟਿਕ ਕਰੰਸੀ ਮੈਨੂੰ ਇੰਨੀ ਦੇਣੀ ਪਏਗੀ, ठीक है। अगर एक्सपोर्ट इंपोर्ट करना है तो एक्सपोर्ट इंपोर्ट इंक्रीज होएगा, क्योंकि मैंने फेयर नहीं होएगा एक्सचेंज रेट ਦੇ ਵਿੱਚ इंक्रीज डिक्रीज ਹੋਣ ਦਾ। एंड इकनॉमिक डेवलपमेंट कहते अगर एक्सचेंज रेट फिक्स है तो जी कैपिटल इन्वेस्टमेंट है वो क्या मोर इन्वेस्टमेंट होएगी, तो फॉरेन इन्वेस्टर्स ने ਜਿਹੜੇ ਉਹ लॉन्ग टर्म ਦੇ ਲਈ इन्वेस्ट करनगे, क्योंकि एक्सचेंज रेट फिक्स है। End of speculatives कहते no uncertainty about futures as a result of fixed rate of exchange कहते advance and anticipated and calculated ਜਿਹੜੀ अपनी currency हो increase हो जाएगी। speculative का no scope रहेगा, ठीक है। speculative in exchange rate takes place only when there is a possibility of fluctuation in exchange rate कहते speculative ਮਨੀ ਉਦੋਂ ਹੋਏਗੀ ਕੈਸ਼ ਦੇ ਵਿੱਚ ਉਦੋਂ ਰੱਖਾਂਗੇ ਜਦੋਂ ਕਹਿੰਦੇ ਆਪਾਂ ਨੂੰ ਡਰ ਹੈ ਕਿ ਜਿਹੜਾ ਐਕਸਚੇਂਜ ਰੇਟ ਆ ਉਹ ਚੇਂਜ ਹੋਏਗਾ, ਲੇਕਿਨ ਜਦੋਂ ਐਕਸਚੇਂਜ ਰੇਟ ਚੇਂਜ ਨਹੀਂ ਹੋ ਰਿਹਾ ਫਿਕਸ ਹੈ ਤਾਂ ਸਪੈਕੂਲੇਟਿਵ ਡਿਮਾਂਡ ਫॉर ਮਨੀ ਹੈ ਜਿਹੜੀ ਉਹ ਡਿਕਰੀਜ਼ ਹੋ ਜਾਏਗੀ। suitables for currency areas ਕਹਿੰਦੇ ਫਿਕਸਡ ਐਕਸਚੇਂਜ ਰੇਟ is most suitable for currency areas like sterling areas and internal stability ਇਹਦੇ ਥਰੂ ਇੱਕ ਕੰਟਰੀ ਦੇ ਅੰਡਰ ਜੋ ਇੰਟਰਨਲ ਪੋਜੀਸ਼ਨ ਹੈ ਉਹ ਵੀ ਕੀ ਫਿਕਸ ਰਹੇਗੀ, ਪ੍ਰਾਈਸਿਸ ਨੇ ਜਿਹੜੇ ਉਹ ਜ਼ਿਆਦਾ ਇਨਕਰੀਜ਼ ਡਿਕਰੀਜ਼ ਨਹੀਂ ਹੋਣਗੇ। ਇਨਕਰੇਜਮੈਂਟ ਟੂ ਕੈਪੀਟਲ ਫਾਰਮੇਸ਼ਨ ਕਹਿੰਦੇ stable exchange rate has a favorable effect on capital formation, investors are hopeful about the near fixity of exchange rate क्योंकि investors ਨੂੰ ਪਤਾ ਹੈ ਕਿ exchange rate fix ਹੈ, ਇਹਦੇ ਵਿੱਚ change ਨਹੀਂ ਹੋਏਗਾ ਤਦ ਮੈਂ invest ਕਰ ਸਕਦਾ ਹੈ। and fixed exchange rate ਦੇ against ਕਿਹੜੇ argument ਨੇ? first ਹੈ not very helpful in promoting international trade ਕਹਿੰਦੇ ਇੰਟਰਨੈਸ਼ਨਲ ਜਿਹੜੀ ਹੈ ਟ੍ਰੇਡ ਉਹਨੂੰ ਇਨਕਰੀਜ਼ ਕਰਨ ਦੇ ਵਿੱਚ ਇਹ ਹੈਲਪਫੁਲ ਨਹੀਂ ਹੈਗਾ। ਕਹਿੰਦੇ ਰੈਦਰ ਗਲੋਬਲ ਹਿਸਟਰੀ ਟੈਸਟੇਬਲਸ ਅਗਰ ਗਲੋਬਲ ਲੈਵਲ ਤੇ ਦੇਖੇ ਤਾਂ ਫਲੈਕਸੀਬਲ ਜਿਹੜਾ ਐਕਸਚੇਂਜ ਰੇਟ ਹੈ ਉਹ ਕਹਿੰਦੇ ਮੋਰ ਪਾਵਰਫੁਲ ਹੁੰਦਾ ਟੂ ਇਨਕਰੀਜ਼ ਇਨ ਇੰਟਰਨੈਸ਼ਨਲ ਟ੍ਰੇਡ, not real rate of exchange ਕਹਿੰਦੇ ਫਿਕਸਡ rate of exchange ਹੈ ਜਿਹੜਾ ਇਹ artificial rate of exchange ਹੈ, ਇਹ real exchange rate ਨਹੀਂ ਹੈਗਾ ਕਿਉਂਕਿ ਇਹਨੂੰ ਗਵਰਨਮੈਂਟ ਕੀ ਆ ਇੰਪੋਜ਼ ਕਰਦੀ ਆ several restrictions ਦੇ ਥਰੂ। no elimination of speculatives ਕਹਿੰਦੇ ਜਿਹੜੀ speculative demand for money ਆ ਉਹਦੇ ਵਿੱਚ ਕੋਈ ਵੀ ਕਹਿੰਦੇ ਜਿਹੜੀ ਹੈ ਆਪਣੀ eliminations ਨਹੀਂ ਆਏਗੀ, decrease ਨਹੀਂ ਆਏਗਾ क्योंकि एक्सटर्नल एंड इंटरनल स्टेबिलिटी है जी स्पैकुलेटिव डिमांड है जी उस पर डिपेंड करती है। कहते 1949 वाज मेनली बिकॉज ऑफ स्पैकुलेटिव इन फॉरेन एक्सचेंज रेट, नॉट नेसेसरी फॉर पर्टिकुलर करंसीज एरियाज कहते ये फेवर दे विच अनफेवर है आर्गूमेंट इन द फेवर ऑफ फिक्स्ड एक्सचेंज रेट दैट इज सूटेबल फॉर अ पर्टिकुलर करंसी। सिर्फ कहते पर्टिकुलर करंसी के लिए ये अवेलेबल है, ऑल टाइप्स ऑफ करंसी के लिए ये अवेलेबल नहीं है। विद इन स्ट्रीलिंग एरिया एक्सचेंज रेट हैव बीन अंडरगोइंग चेंजेस बिकॉज पॉलिटिकल एंड इकोनॉमिक एक्टिविटीज अमंग डिफरेंट कंट्रीज की डिफरेंट होंदियां ने, नॉन नेसेसरीज फॉर लॉन्ग टर्म कैपिटल फ्लो कहते फिक्स्ड एक्सचेंज रेट के थ्रू जो लॉन्ग रन कैपिटल फ्लो है वो नहीं होएगा। एंड सैकेंड है अपनी फ्लैक्सीबल रेट ऑफ एक्सचेंज। द फ्लैक्सीबल रेट ऑफ एक्सचेंज केड़ी हुंदी आ? फ्लैक्सीबल रेट ऑफ एक्सचेंज refers to that system in which the rate of exchange of a country's currency undergoes a change in
according with demand and supply in the exchange market। ਕਹਿੰਦੇ ਜਦੋਂ exchange rate ਕਹਿੰਦੇ ਕਿਸ ਦੇ ਦੁਆਰਾ ਫਿਕਸ ਹੁੰਦੀ ਹੈ, ਕਿਸ ਦੇ ਦੁਆਰਾ ਚੇਂਜ ਹੁੰਦੀ ਹੈ, demand and supply in the market। ਕਿਉਂਕਿ ਦੇਖੋ ਜਿਹੜੀ ਹੈ ਡਿਫਰੈਂਟ ਕਰੰਸੀਜ਼ ਦੀ ਮਾਰਕੀਟ ਦੇ ਵਿੱਚ ਡਿਮਾਂਡ ਐਂਡ ਸਪਲਾਈ ਹੁੰਦੀ ਆ। ਜਦੋਂ ਮਾਰਕੀਟ ਦੇ ਵਿੱਚ ਡਿਮਾਂਡ ਤੇ ਸਪਲਾਈ ਦੇ ਥਰੂ ਜਿਹੜੀ ਹੈ ਐਕਸਚੇਂਜ ਰੇਟ ਫਿਕਸ ਹੋਏਗੀ ਤਾਂ ਉਹ ਫਲੈਕਸੀਬਲ ਐਕਸਚੇਂਜ ਰੇਟ ਹੋਏਗੀ। ਤਾਂ ਕਹਿੰਦੇ ਮਾਰਕੀਟ ਦੇ ਵਿੱਚ ਜਿਹੜੀ ਡਿਮਾਂਡ ਹੈ ਉਹ ਵੀ ਇਨਕਰੀਜ਼ ਹੁੰਦੀ ਰਹਿੰਦੀ ਹੈ, ਸਪਲਾਈ ਵੀ ਇਨਕਰੀਜ਼ ਹੁੰਦੀ ਹੈ। ਜਦੋਂ ਡਿਮਾਂਡ ਗ੍ਰੇਟਰ ਦੈਨ ਸਪਲਾਈ ਹੋ ਜਾਏਗੀ ਤਾਂ ਐਕਸਚੇਂਜ ਰੇਟ ਜ਼ਿਆਦਾ ਹੋ ਜਾਏਗੀ, ਜਦੋਂ ਡਿਮਾਂਡ ਲੈਸ ਦੈਨ ਸਪਲਾਈ ਹੋ ਜਾਏਗੀ ਤਾਂ ਐਕਸਚੇਂਜ ਰੇਟ ਘੱਟ ਹੋ ਜਾਏਗੀ, ਮਨੀ ਦੀ ਵੈਲਿਊ ਘੱਟ ਹੋ ਜਾਏਗੀ। ਇਟਸ ਮੀਨਸ ਕਹਿੰਦੇ ਦਿਸ ਇਜ਼ ਅ ਫਲੈਕਸੀਬਲ ਐਕਸਚੇਂਜ ਰੇਟ ਜੋ ਮਾਰਕੀਟ ਦੇ ਵਿੱਚ ਡਿਮਾਂਡ ਐਂਡ ਸਪਲਾਈ ਦੇ ਥਰੂ ਕੀ ਹੁੰਦੀ ਆ, ਫਿਕਸ ਹੁੰਦੀ ਹੈ। ਤਾਂ ਇਸ ਤਰ੍ਹਾਂ ਦੀ ਐਕਸਚੇਂਜ ਰੇਟ ਦੇ ਕੀ ਬੈਨੀਫਿਟਸ ਨੇ? The first is possibility of independent economic policy and full employment situation ਆ ਜਿਹੜੀ ਉਹ flexible exchange rate ਦੇ through ਲੈ ਕੇ ਆਂਦੀ ਜਾ ਸਕਦੀ ਆ। ਰੈਗੂਲੇਸ਼ਨਸ ਆਫ ਇੰਪੋਰਟ ਐਂਡ ਐਕਸਪੋਰਟ ਐਂਡ ਇੰਪੋਰਟਸ ਨੇ ਜਿਹੜੇ ਉਹ ਰੈਗੂਲਰ ਹੁੰਦੇ ਰਹਿੰਦੇ ਨੇ ਅਗਰ ਫਲੈਕਸੀਬਲ ਐਕਸਚੇਂਜ ਰੇਟ ਹੈ। ਥਿਊਰੀ ਆਫ ਡਿਮਾਂਡ ਐਂਡ ਸਪਲਾਈ ਜਿਹੜੀ ਇੱਥੇ ਐਪਲੀਕੇਬਲ ਹੁੰਦੀ ਹੈ। ਇੰਪਰੂਵਮੈਂਟ ਇਨ ਬੈਲੈਂਸ ਆਫ ਪੇਮੈਂਟ ਕਹਿੰਦੇ ਐਕਸਚੇਂਜ ਰੇਟ ਫਲੈਕਸੀਬਲ ਹੋਣ ਕਰਕੇ ਜਿਹੜਾ ਬੈਲੈਂਸ ਆਫ ਪੇਮੈਂਟ ਉਤੇ ਫੇਵਰੇਬਲ ਇਫੈਕਟ ਪਏਗਾ। ਬੈਲੈਂਸ ਆਫ ਪੇਮੈਂਟ ਜਿਹੜਾ ਉਹਦੇ ਵਿੱਚ ਸਰਪਲਸ ਦੇ ਵਿੱਚ ਹੋਏਗਾ। ਐਂਡ ਇਨਕਰੀਜ਼ ਇਨ ਇੰਟਰਨੈਸ਼ਨਲ ਲਿਕੁਇਡਿਟੀ, ਇੰਟਰਨੈਸ਼ਨਲ ਲਿਕੁਇਡਿਟੀ ਦੇ ਵਿੱਚ ਇਨਕਰੀਜ਼ ਹੋਏਗਾ। ਕਹਿੰਦੇ ਮੋਨਿਟਰੀ ਪਾਲਿਸੀ ਇਫੈਕਟਿਵ ਵੇ ਦੇ ਨਾਲ ਵਰਕ ਕਰੇਗੀ ਕਿਉਂਕਿ ਇਸ ਦੇ ਵਿੱਚ ਮਨੀ ਦੀ ਡਿਮਾਂਡ ਦੀ ਸਪਲਾਈ, ਕਰੰਸੀ ਦੀ ਡਿਮਾਂਡ ਦੀ ਸਪਲਾਈ ਨਾਲ ਰਿਲੇਟਡ ਹੈ। ਦੈਟ ਇਜ਼ ਅ ਵਰਕ ਆਫ ਮੋਨਿਟਰੀ ਪਾਲਿਸੀ। ਐਂਡ ਅਗੇਂਸਟ ਕਿਹੜੇ ਨੇ ਫਲੈਕਸੀਬਲ ਐਕਸਚੇਂਜ ਰੇਟ ਦੇ ਆਰਗੂਮੈਂਟਸ? ਫਰਸਟ ਇਜ਼ causes uncertainty। ਕਹਿੰਦੇ ਫਲੈਕਸੀਬਲ ਐਕਸਚੇਂਜ ਰੇਟ ਹੈ ਜਦੋਂ ਕੰਟਰੀ ਦੇ ਵਿੱਚ ਤਾਂ ਇਹਦੇ ਮਤਲਬ ਕੀ ਆ, ਅਨਸਟੇਬਿਲਿਟੀ ਰਹਿੰਦੀ ਹੈ। ਸਾਨੂੰ ਨਹੀਂ ਪਤਾ ਕਿ ਐਕਸਚੇਂਜ ਰੇਟ ਕਦੋਂ ਇਨਕਰੀਜ਼ ਹੋ ਜਾਵੇ, ਕਦੋਂ ਡਿਕਰੀਜ਼ ਹੋ ਜਾਵੇ। ਜਦੋਂ ਸਾਡੇ ਜਿਹੜੀ ਹੈ ਕਰੰਸੀ ਦੀ ਐਕਸਚੇਂਜ ਰੇਟ ਇਨਕਰੀਜ਼ ਹੁੰਦਾ, ਸਾਡੀ ਕਰੰਸੀ ਦੀ ਵੈਲਿਊ ਦੂਸਰੀ ਦੀ ਕਰੰਸੀ ਦੇ ਨਾਲੋਂ ਜ਼ਿਆਦਾ ਇਨਕਰੀਜ਼ ਹੁੰਦੀ ਆ ਤਾਂ ਇਟਸ ਮੀਨਸ ਸਾਨੂੰ ਬੈਨੀਫਿਟ ਹੈ। ਅਗਰ ਡਿਕਰੀਜ਼ ਹੁੰਦੀ ਹੈ ਤਾਂ ਬੈਨੀਫਿਟ ਨਹੀਂ ਹੈਗਾ। ਇਨਕਰੇਜ ਸਪੈਕੂਲੇਸ਼ਨ ਕਹਿੰਦੇ ਸਪੈਕੂਲੇਟਿਵ ਡਿਮਾਂਡ ਫॉर ਮਨੀ ਹੈ ਜਿਹੜੀ ਇਹ ਇਨਕਰੀਜ਼ ਹੁੰਦੀ ਹੈ। ਡਿਸਕਰੇਜ ਲੌਂਗ ਰਨ ਫੋਰਨ ਇਨਵੈਸਟਮੈਂਟ, ਇਸ ਦੇ ਥਰੂ ਆਪਾਂ ਲੌਂਗ ਰਨ ਫੋਰਨ ਇਨਵੈਸਟਮੈਂਟ ਨਹੀਂ ਕਰ ਸਕਦੇ ਕਿਉਂਕਿ ਸਾਨੂੰ ਨਹੀਂ ਪਤਾ ਹੁੰਦਾ, ਫੇਅਰ ਹੁੰਦਾ ਹੈ ਕਿ ਐਕਸਚੇਂਜ ਰੇਟ ਇਨਕਰੀਜ਼ ਹੋਏਗੀ ਜਾਂ ਡਿਕਰੀਜ਼। ਕਾਜ਼ਿਸ ਆਫ ਇਨਫਲੇਸ਼ਨ ਕਹਿੰਦੇ ਐਕਸਚੇਂਜ ਰੇਟ ਜਦੋਂ ਫਲੈਕਸੀਬਲ ਹੁੰਦੀ ਹੈ ਤਾਂ ਇਹਦੇ ਵਿੱਚ ਇਨਫਲੇਸ਼ਨ ਡਿਫਲੇਸ਼ਨ ਦਾ ਕਾਜ਼ਿਸ ਰਹਿੰਦਾ ਹੈ। ਐਂਡ ਡਿਪਰੈਸਿਵ ਸਟੇਬਿਲਿਟੀ ਇੰਪ੍ਰੈਕਟੀਕਲ ਕਹਿੰਦੇ ਜਿਹੜੀ ਇਹ ਐਕਸਚੇਂਜ ਰੇਟ ਫਲੈਕਸੀਬਿਲਿਟੀ ਹੈ ਇਹ ਕੀ ਹੈ, ਇੰਪ੍ਰੈਕਟੀਕਲ ਹੈ, ਇਹ ਰੀਅਲ ਸਿਚੁਏਸ਼ਨਸ ਨਹੀਂ ਹੈਗੀ। ਐਂਡ ਦ ਨੈਕਸਟ ਇਜ਼ ਜੋ ਹੈ ਫਿਕਸਡ ਐਂਡ ਫਲੈਕਸੀਬਲ ਐਕਸਚੇਂਜ ਰੇਟ ਤੋਂ ਬਾਅਦ ਜੋ ਅਦਰ ਟਾਈਪਸ ਨੇ ਐਕਸਚੇਂਜ ਰੇਟ ਰਿਜ਼ਾਈਨਸ ਤਾਂ ਹੈਗੀਆਂ ਫਲੋਟਿੰਗ ਐਕਸਚੇਂਜ ਰੇਟ। floating exchange rate ਕੀ ਹੁੰਦੀ ਆ? A floating exchange rate is a type of exchange rate remains wherein a currency's value is allowed to fluctuate according to the foreign exchange market। ਕਹਿੰਦੇ ਫੋਰਨ ਐਕਸਚੇਂਜ ਰੇਟ ਮਾਰਕੀਟ ਦੇ ਥਰੂ, ਫੋਰਨ ਐਕਸਚੇਂਜ ਮਾਰਕੀਟ ਦੇ ਥਰੂ ਜਿਹੜਾ ਐਕਸਚੇਂਜ ਰੇਟ ਆ ਉਹ ਕੀ ਆ, ਫਿਕਸ ਹੁੰਦਾ ਹੈ। ਫਲੋਟਿੰਗ ਐਕਸਚੇਂਜ ਰੇਟ ਦੇ ਵਿੱਚ ਆ ਕਰੰਸੀ that uses a floating exchange rate is not a floating currency। ਜਿਹੜੀ ਕਹਿੰਦੇ ਕਰੰਸੀ ਫਲੋਟਿੰਗ ਐਕਸਚੇਂਜ ਰੇਟ ਕਾਜ਼ਿਸ ਕਰਕੇ ਹੁੰਦੀ ਆ ਉਹਨੂੰ ਆਪਾਂ ਫਲੋਟਿੰਗ ਕਰੰਸੀ ਕਹਿੰਦੇ ਆ। ਡਾਲਰ ਇਜ਼ ਐਨ ਐਗਜ਼ਾਮਪਲ ਆਫ ਫਲੋਟਿੰਗ ਕਰੰਸੀ। ਫੋਰ ਐਗਜ਼ਾਮਪਲ ਤੁਸੀਂ ਲੈ ਸਕਦੇ ਹੋ, ਕਹਿੰਦੇ ਮੈਨੀ ਇਕੋਨੋਮਿਸਟ ਬਲੀਵ that floating exchange rate is the best possible exchange rate regime। ਇਹਨੂੰ ਬੈਸਟ ਮੰਨਿਆ ਜਾਂਦਾ ਹੈ ਫਲੋਟਿੰਗ ਐਕਸਚੇਂਜ ਰੇਟ ਨੂੰ। ਕਿਉਂ? ਬਿਕੋਜ਼ ਇਟ ਆਟੋਮੈਟਿਕਲੀ ਐਡਜਸਟ ਟੂ ਇਕਨੋਮਿਕ ਸਰਕਮਸਟੈਂਸਸ, demand and supply in the foreign market। It enables a country to dampen to impact or shocks and foreign business cycles। ਕਹਿੰਦੇ ਇਸ ਤੇ business cycles ਤੇ shocks ਤੇ stimulants ਨੇ ਜਿਹੜੇ ਉਹਨਾਂ ਦੇ effect ਪੈਂਦੇ ਨੇ। It preempts the possibility of having a balance of payment crisis, also enters unpredictability as a result of the dynamics। dynamic way ਦੇ ਨਾਲ ਇਹ ਕੀ ਆ, work ਕਰਦਾ ਹੈ। ਫਿਕਸ ਐਕਸਚੇਂਜ ਰੇਟ ਤੁਹਾਨੂੰ ਪਤਾ ਹੀ ਹੈ ਜੋ ਆਪਣੇ ਆਰਬੀਆਈ ਗਵਰਨਮੈਂਟ ਦੇ ਦੁਆਰਾ ਕੀ ਆ, ਫਿਕਸ ਕੀਤੀ ਜਾਂਦੀ ਹੈ। ਐਂਡ ਦ ਨੈਕਸਟ ਇਜ਼ ਪੈਕਸ ਟਰੈਵਲਿੰਗ ਪੈਕਸ ਐਂਡ ਬੈਂਡਸ। ਕਹਿੰਦੇ ਪੈਕਸ ਟਰੈਵਲਿੰਗ ਪੈਕਸ ਐਂਡ ਬੈਂਡਸ ਦਾ ਕੀ ਮਤਲਬ ਹੈ? ਐਟ ਵਨ ਐਂਡ ਆਫ ਦਾ spectrums are countries with a flexible exchange rate such as the USA or Japan। These countries do not have explicit exchange rate targets।
ਕਹਿੰਦੇ ਐਕਸਪਲਿਸਟ ਐਕਸਚੇਂਜ ਰੇਟ ਟਾਰਗੇਟਸ ਇਹਨਾਂ ਦੇ ਅਫੈਕਟ ਨਹੀਂ ਕਰਦੇ ਐਟ ਦਾ ਅਦਰ ਐਂਡ ਆਰ ਕੰਟਰੀਜ਼ that operate under fixed exchange rate mostly fixed exchange rate ਦੇ ਥਰੂ ਹੀ ਇਹਨਾਂ ਦੇ ਵਰਕ ਕੀਤਾ ਜਾਂਦਾ ਹੈ these countries maintain a fixed exchange rate in the terms of some foreign currency some pegged their currency to the dollar. Still, other countries peg their currency to a basket of foreign currencies. ਕਹਿੰਦੇ ਕਈ ਤਾਂ ਡਾਲਰਸ ਦੇ ਵਿੱਚ ਆਪਣੀ ਕਰੰਸੀ ਨੂੰ ਡਿਫਾਈਨ ਕਰਦੇ ਨੇ ਕਈ ਕਹਿੰਦੇ ਆ ਬਾਸਕਟ ਆਫ ਫੋਰਨ ਕਰੰਸੀਜ਼ ਦੇ ਵਿੱਚ with a weight reflecting the compositions of their trade. It ensures that a currency will maintain its pegged value and countries' central bank maintains reserves of foreign currencies and ਗੋਲਡ ਕਹਿੰਦੇ ਕਰੰਸੀ ਦੀ ਜਿਹੜੀ ਵੈਲਿਊ ਹੈ ਉਹ ਪੈਸ ਦੇ ਵਿੱਚ ਕਹਿੰਦੇ ਕੀ ਆ ਫਿਕਸ ਕੀਤੀ ਜਾਂਦੀ ਹੈ ਤੇ ਆਰਬੀਆਈ ਜਿਹੜਾ ਰਿਜ਼ਰਵ ਬੈਂਕ ਆਫ ਇੰਡੀਆ ਉਹ ਫੋਰਨ ਕਰੰਸੀਜ਼ ਤੇ ਵੈਲਿਊ ਗੋਲਡ ਦੇ ਰੂਪ ਦੇ ਵਿੱਚ ਕੀ ਆ ਤੈਅ ਕਰਦਾ ਹੈ ਥੀਸ ਕੈਨ ਸੈਲ ਥੀਸ ਰਿਜ਼ਰਵਸ ਇਨ ਆਰਡਰ ਟੂ intervenes in the foreign exchange market to make up excess demand to take up excess supply of a country's currency. Between the extremes of countries with various degrees of commitment to an exchange rate target, for example, some countries operate under a crawling peg. Some countries can they pegs the value and some crawling pegs the which values fix kar diya ne. The name describes it well. These countries typically have inflation rate to exceed the USA inflation rate. If they were to peg their nominal exchange rate against the dollar, the more rapid increase their domestic price level above the USA price level would lead to steady real appreciation and rapidly make their goods uncompetitive. To avoid this effect, these countries choose a predetermined rate of depreciation against the dollars, choose to crabblings, move slowly vice versa dollars ਦੇ ਵਿੱਚ move ਕੀਤਾ ਜਾਂਦਾ ਹੈ and the next is a managed floating managed float ਕੀ ਹੁੰਦਾ ਹੈ ਕਹਿੰਦੇ under this exchange rate regimes the central bank attempts to influence the exchange rate without having a specific exchange rate path or target ਜਿਹਦੇ ਵਿੱਚ ਆਪਣਾ ਸੈਂਟਰਲ ਬੈਂਕ ਆ ਆਰਬੀਆਈ ਜਾਂ ਰਿਜ਼ਰਵ ਬੈਂਕ ਆਫ ਇੰਡੀਆ ਉਹ ਕੀ ਆ ਆਪਣਾ ਜਿਹੜਾ ਹੈ ਐਕਸਚੇਂਜ ਰੇਟ ਫਿਕਸ ਕਰਦਾ ਹੈ ਤਾਂ ਇਹਦੇ ਵਿੱਚ ਕਹਿੰਦੇ ਕੀ ਹੈ ਇੰਡੀਕੇਟਰਸ ਫॉर ਮੈਨੇਜਿੰਗ ਦਾ ਐਕਸਚੇਂਜ ਰੇਟ ਆਰ ਬ੍ਰੌਡਲੀ ਜਜਮੈਂਟਲ ਬੈਲੈਂਸ ਆਫ ਪੇਮੈਂਟ ਪੋਜੀਸ਼ਨਸ ਦੇ ਥਰੂ ਕਹਿੰਦੇ ਸੈਂਟਰਲ ਬੈਂਕ ਕਹਿੰਦੇ ਇਹਨਾਂ ਨੂੰ ਫਿਕਸ ਕਰਦਾ ਹੈ ਫੋਰਨ ਐਕਸਚੇਂਜ ਰਿਜ਼ਰਵਸ ਦੇ ਥਰੂ ਪੈਰਲਲ ਮਾਰਕੀਟ developments and adjustments may not be automatic ਕਹਿੰਦੇ ਇਹਨਾਂ ਦੇ ਵਿੱਚ ਆਟੋਮੈਟਿਕ ਐਡਜਸਟਮੈਂਟ ਨਹੀਂ ਹੁੰਦੀ ਜਦੋਂ ਵੀ ਕਹਿੰਦੇ ਆਪਣੀ ਜਿਹੜੀ ਹੈ ਡੀਵੈਲੂਏਸ਼ਨ ਐਂਡ ਓਵਰ ਵੈਲੂਏਸ਼ਨ ਹੁੰਦੀ ਹੈ ਮਨੀ ਦੀ ਮਤਲਬ ਆਪਣੀ ਜਿਹੜੀ ਹੈ ਵੈਲਿਊ ਦੀ ਮਨੀ ਘਟ ਗਈ ਠੀਕ ਹੈ ਫੋਰਨ ਐਕਸਚੇਂਜ ਰੇਟ ਘਟ ਗਿਆ ਜਾਂ ਫਿਰ ਸਪਲਾਈ ਬਹੁਤ ਜ਼ਿਆਦਾ ਘਟ ਗਈ ਕਰੰਸੀਜ਼ ਦੀ ਡਿਮਾਂਡ ਬਹੁਤ ਜ਼ਿਆਦਾ ਘਟ ਗਈ ਕਹਿੰਦੇ ਉਦੋਂ ਕੀ ਹੁੰਦਾ ਹੈ ਜਿਹੜਾ ਆਪਣਾ ਆਰਬੀਆਈ ਹੈ ਸੈਂਟਰਲ ਬੈਂਕ ਆ ਉਹ ਕਿ ਉਹਨੂੰ ਐਂਟਰ ਹੋਣਾ ਪੈਂਦਾ ਹੈ ਤੇ ਉਹਦੇ ਦੁਆਰਾ ਹੀ ਜਿਹੜੀ ਮੈਨੇਜਡ ਫਲੋਟਿੰਗ ਆ ਕੀਤੀ ਜਾਂਦੀ ਆ ਮੀਨਸ ਜਿਹੜੀ ਫੋਰਨ ਐਕਸਚੇਂਜ ਉਹਨੂੰ ਮੈਨੇਜ ਕੀਤਾ ਜਾਂਦਾ ਹੈ ਤਾਂ ਇਹਦੇ ਵਿੱਚ ਇੰਟਰਵੈਂਸ਼ਨਸ ਮੇ ਬੀ ਡਾਇਰੈਕਟ ਔਰ ਇਨਡਾਇਰੈਕਟ ਜਿਹੜੀ ਆਪਣੀ ਆਰਬੀਆਈ ਹੈ ਉਹਦੀ ਇੰਟਰਵੈਂਸ਼ਨ ਡਾਇਰੈਕਟ ਵੀ ਹੋ ਸਕਦੀ ਹੈ ਇਨਡਾਇਰੈਕਟ ਵੀ ਹੋ ਸਕਦੀ ਹੈ the RBI of India flows a managed floating exchange rate as ਹੁਣ ਕਹਿੰਦੇ ਮੋਸਟਲੀ ਆਰਬੀਆਈ ਦੇ ਥਰੂ ਹੀ ਜਿਹੜੀ ਹੈ ਮੈਨੇਜ ਫਲੋਟਿੰਗ ਐਕਸਚੇਂਜ ਰੇਟ ਹੈ ਜਿਹੜੀ ਉਹ ਫਿਕਸ ਕੀਤੀ ਜਾਂਦੀ ਹੈ ਮੈਨੇਜ ਕੀਤੀ ਜਾਂਦੀ ਹੈ ਐਂਡ ਦ ਨੈਕਸਟ ਇਜ਼ ਨੋਮੀਨਲ ਵਰਸ ਰੀਅਲ ਐਕਸਚੇਂਜ ਰੇਟ ਹੁਣ ਅਸੀਂ ਦੇਖਾਂਗੇ ਕਿ ਨੋਮੀਨਲ ਤੇ ਰੀਅਲ ਐਕਸਚੇਂਜ ਰੇਟ ਕੀ ਹੁੰਦੀ ਹੈ ਤਾਂ ਫਰਸਟ ਕਹਿੰਦੇ ਸੈਂਟਰ ਟੂ ਡਿਸੀਜਨ ਆਫ ਵੈਦਰ ਟੂ ਬਾਈ ਡੋਮੈਸਟਿਕ ਗੁਡਸ ਔਰ ਫੋਰਨ ਗੁਡਸ ਇਜ਼ ਦਾ ਪ੍ਰਾਈਸ ਆਫ ਡੋਮੈਸਟਿਕ ਗੁਡਸ ਰਿਲੇਟਿਵ ਟੂ ਫੋਰਨ ਗੁਡਸ ਕੀ ਡੋਮੈਸਟਿਕ ਗੁਡਸ ਤੇ ਫੋਰਨ ਗੁਡਸ ਦੇ ਪ੍ਰਾਈਸਿਸ ਕੀ ਨੇ ਕੀ ਸਾਨੂੰ ਡੋਮੈਸਟਿਕ ਗੁਡਸ ਨੂੰ ਪਰਚੇਸ ਕਰਨਾ ਚਾਹੀਦਾ ਜਾਂ ਫੋਰਨ ਗੁਡਸ ਨੂੰ ਪਰਚੇਸ ਕਰਨਾ ਚਾਹੀਦਾ ਵੀ ਕਾਲ ਦਿਸ ਰਿਲੇਟਿਵ ਪ੍ਰਾਈਸਿਸ ਦਾ exchange rate the real exchange rate is not directly observable and you will not find it in newspapers what you will find in newspapers as nominal exchange rate the relative price of the currencies ਤਾਂ ਸਭ ਤੋਂ ਪਹਿਲਾਂ ਦੇਖੋ nominal exchange rate ਕੀ ਹੁੰਦੀ ਹੈ nominal exchange rate between two currencies can be quoted in one of the following two ways nominal exchange rate ਕਹਿੰਦੇ ਟੂ ਵੇ ਦੇ ਨਾਲ ਕੋਟਡ ਕੀਤੀ ਜਾਂਦੀ ਹੈ
ठीक है डिफरेंट कंट्रीज ਦੇ ਵਿੱਚ ਤਾਂ ਫਰਸਟ ਕਿਹੜਾ ਕਿ ਹੈ ਇਟ ਇਜ਼ ਦਾ ਪ੍ਰਾਈਸ ਆਫ ਡੋਮੈਸਟਿਕ ਕਰੰਸੀ ਇਨ ਟਰਮਸ ਆਫ ਫੋਰਨ ਕਰੰਸੀ ਕਹਿੰਦੇ ਜਦੋਂ ਆਪਾਂ ਡੋਮੈਸਟਿਕ ਕਰੰਸੀ ਦਾ ਪ੍ਰਾਈਸ ਫੋਰਨ ਕਰੰਸੀ ਦੇ ਕੰਪੈਰੀਜ਼ਨ ਦੱਸਦੇ ਹਾਂ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਯੂਐਸਏ ਡਾਲਰ ਦਾ 55 ਰੁਪੀਸ ਆਪਾਂ ਨੇ ਪ੍ਰਾਈਸ ਦੱਸਿਆ ਹੈ ਤਾਂ ਇਟ ਇਜ਼ ਕਾਲਡ ਨੋਮੀਨਲ exchange rate ਕਹਿੰਦੇ example we took at the USA and euro area think euro ਲੈਨੇ ਆਪਾਂ ਠੀਕ ਹੈ and ਆਪਾਂ ਆਪਣਾ think of the dollar as the domestic currency and euro as the foreign currency ਆਪਾਂ ਡਾਲਰ ਤੇ ਯੂਰੋ ਲੈਨੇ ਆ ਆਪਾਂ ਯੂਰੋ ਨੂੰ ਕੀ ਮੰਨਦੇ ਆ ਆਪਣਾ domestic currency and dollar ਨੂੰ ਆਪਾਂ foreign currency ਮੰਨਦੇ ਆ ਤਾਂ the exchange rate of the exchange rate ਕਿੱਦਾਂ ਦੱਸਾਂਗੇ ਆਪਾਂ we can express the nominal exchange rate as the price of dollar in terms of euro ਤਾਂ ਡਾਲਰ ਦਾ ਪ੍ਰਾਈਸ ਆਪਾਂ ਯੂਰੋਸ ਦੀ ਟਰਮਸ ਦੇ ਵਿੱਚ ਦੱਸਾਂਗੇ ਤਾਂ ਆਪਾਂ ਕਹਿ ਸਕਦੇ ਹਾਂ ਕਿ ਐਕਸਚੇਂਜ ਰੇਟ ਕਿੰਨਾ ਹੈ 0.86 ਮੀਨਸ ਯੂਐਸਏ ਡਾਲਰ 1 0 ਤਾਂ ਆਪਾਂ ਕੀ ਯੂਐਸਏ ਡਾਲਰ 1 ਦੇ ਬਦਲੇ ਸਾਨੂੰ ਕੀ ਆ 0.86 ਕੀ ਆ ਯੂਰੋ ਮਿਲਣਗੇ ਤਾਂ ਕਿ ਯੂਐਸਏ ਡਾਲਰ ਦੀ ਵੈਲਿਊ ਕਿੰਨੀ ਆ ਇਹ 0.86 ਯੂਰੋ ਆ ਤਾਂ ਆਪਾਂ ਕੀ ਆ ਕਿਸੇ ਦੂਸਰੀ ਕਰੰਸੀ ਦੀ ਜਿਹੜੀ ਹੈ ਪ੍ਰਾਈਸ ਨੂੰ ਆਪਾਂ ਪ੍ਰਾਈਸ ਦੀ ਵੈਲਿਊ ਦੱਸਦੇ ਆ ਆਪਣੀ ਕਰੰਸੀ ਦੇ ਵਿੱਚ ਤਾਂ ਦੈਟ ਇਜ਼ ਕਾਲਡ ਨੋਮੀਨਲ real nominal exchange rate as the price of foreign currency in the terms of domestic currency for example we express the nominal exchange rate the price of euro in the terms of dollar ਕਹਿੰਦੇ euro ਦਾ ਪ੍ਰਾਈਸ ਦੱਸਾਂਗੇ ਡਾਲਰਸ ਦੇ ਲਈ the exchange rate defined as ਜਿਵੇਂ ਕਿ 1.5 ਕੀ ਆ ਆਪਣਾ euro equal to ਕੀ ਹੋਏਗਾ 1.15 ਜਿਹੜਾ 15 ਹੈ ਆਪਣਾ euro equal to ਹੋਏਗਾ 1.5 ਡਾਲਰ ਤਾਂ ਆਈਦਰ ਡੈਫੀਨੇਸ਼ਨ ਤਾਂ ਇਹਦੇ ਥਰੂ ਤੁਹਾਨੂੰ ਪਤਾ ਲੱਗ ਗਿਆ ਕਿ ਜਦੋਂ ਕਿਸੇ ਵੀ ਆਪਾਂ ਐਕਸਚੇਂਜ ਰੇਟ ਬਿਟਵੀਨ ਦਾ ਟੂ ਕਰੰਸੀਜ਼ ਕਰਦੇ ਤਾਂ ਆਪਾਂ ਉਹਨਾਂ ਦੀ ਵੈਲਿਊ ਯੂਰੋ ਦੀ ਵੈਲਿਊ ਇਨ ਟਰਮਸ ਆਫ ਆਪਾਂ ਯੂਐਸਏ ਡਾਲਰਸ ਦੱਸਦੇ ਆ ਪ੍ਰਾਈਸ ਦੇ ਥਰੂ ਤਾਂ ਦਿਸ ਇਜ਼ ਦਾ ਨੋਮੀਨਲ ਐਕਸਚੇਂਜ ਰੇਟ then change in exchange rate between most foreign currencies ਤਾਂ ਜਿਹੜਾ ਐਕਸਚੇਂਜ ਰੇਟ ਉਹ ਚੇਂਜ ਕਿਵੇਂ ਹੁੰਦਾ ਹੈ ਬਿਟਵੀਨ ਦ ਡਿਫਰੈਂਟ ਕੰਟਰੀਜ਼ ਐਕਸਚੇਂਜ ਰੇਟ ਬਿਟਵੀਨ ਮੋਸਟ ਫੋਰਨ ਕਰੰਸੀਜ਼ ਚੇਂਜ ਐਵਰੀ ਡੇ ਐਂਡ ਐਵਰੀ ਮਿੰਟ ਆਫ ਦਾ ਡੇ ਕਹਿੰਦੇ ਐਕਸਚੇਂਜ ਰੇਟ ਦੇ ਵਿੱਚ ਫਲਕਚੁਏਸ਼ਨ ਆਉਂਦੀ ਆ ਹਰ ਇੱਕ ਦਿਨ ਤੇ ਹਰ ਇੱਕ ਮਿੰਟ ਦੇ ਵਿੱਚ ਦ ਚੇਂਜ ਆਰ ਕਾਲਡ nominal appreciations and nominal depreciations ਕਹਿੰਦੇ ਜਦੋਂ ਐਕਸਚੇਂਜ ਰੇਟ ਦੇ ਵਿੱਚ ਇਨਕਰੀਜ਼ ਡਿਕਰੀਜ਼ ਹੁੰਦਾ ਤਾਂ ਇਹਨੂੰ ਆਪਾਂ ਕੀ ਕਹਿੰਦੇ ਆ ਨੋਮੀਨਲ ਐਪਰੀਸੀਏਸ਼ਨ ਵੀ ਕਹਿ ਦਿੰਦੇ ਆ ਤੇ ਨੋਮੀਨਲ ਡੈਪਰੀਸੀਏਸ਼ਨ ਵੀ ਕਹਿ ਸਕਦੇ ਆ ਤਾਂ ਹੁਣ ਇਹ ਨੋਮੀਨਲ ਐਪਰੀਸੀਏਸ਼ਨ ਤੇ ਨੋਮੀਨਲ ਡੈਪਰੀਸੀਏਸ਼ਨ ਕੀ ਹੁੰਦੀ ਆ ਕਹਿੰਦੇ ਐਪਰੀਸੀਏਸ਼ਨ ਦਾ ਕੀ ਮਤਲਬ ਹੈ ਐਨ ਐਪਰੀਸੀਏਸ਼ਨ ਆਫ ਦ ਡੋਮੈਸਟਿਕ ਕੰਟਰੀ ਇਜ਼ ਐਨ ਇਨਕਰੀਜ਼ ਇਨ ਪ੍ਰਾਈਸ ਆਫ ਦ ਡੋਮੈਸਟਿਕ ਕੰਟਰੀ ਇਨ ਦ ਟਰਮਸ ਆਫ ਫੋਰਨ ਕਰੰਸੀ ਐਪਰੀਸੀਏਸ਼ਨ ਦਾ ਮਤਲਬ ਹੈ ਕਿ ਜਦੋਂ ਆਪਣੀ ਡੋਮੈਸਟਿਕ ਕਰੰਸੀ ਦੀ ਜਿਹੜੀ ਵੈਲਿਊ ਆ ਉਹ ਫੋਰਨ ਕਰੰਸੀ ਦੇ ਕੰਪੈਰੀਜ਼ਨ ਇਨਕਰੀਜ਼ ਹੋ ਜਾਵੇ ਫॉर एग्जांपल ਪਹਿਲਾਂ ਯੂਐਸਏ ਡਾਲਰ ਦੇ ਬਦਲੇ ਮੈਨੂੰ 55 ਰੁਪਏ ਦੇਣੇ ਪੈਂਦੇ ਸੀ ਹੁਣ ਮੈਨੂੰ ਯੂਐਸਏ ਡਾਲਰ ਦੇ ਬਦਲੇ ਓਨਲੀ 50 ਰੁਪਏ ਦੇਣੇ ਪੈਂਦੇ ਨੇ ਤਾਂ ਇਟਸ ਮੀਨਸ ਮੇਰੀ ਡੋਮੈਸਟਿਕ ਕਰੰਸੀ ਦੀ ਵੈਲਿਊ ਇਨ ਦ ਟਰਮਸ ਆਫ ਯੂਐਸਏ ਡਾਲਰ ਕੀ ਹੋਈ ਆ ਇਨਕਰੀਜ਼ ਹੋਈ ਆ ਐਕਸਚੇਂਜ ਰੇਟ ਇਨਕਰੀਜ਼ ਹੋਇਆ ਕਹਿੰਦੇ ਇਹਦਾ ਪੋਜ਼ਿਟਿਵ ਇਫੈਕਟ ਦੇਖਣ ਨੂੰ ਮਿਲੇਗਾ ਮੇਰੀ ਇਕਨੋਮੀ ਦੇ ਵਿੱਚ एंड दूसरा है डेप्रिसिएशन इन नॉमिनल एक्सचेंज रेट का की होएगा a depreciation of the domestic currency is a decrease in price of the domestic currency in the term of foreign exchange कि domestic ਜਿਹੜੀ currency है ਉਹਦੀ value foreign currency ਦੇ comparison ਘਟ ਗਈ ਹੈ ਜਿਵੇਂ ਕਿ ਪਹਿਲਾਂ ਮੈਨੂੰ $1 ਦੇ ਬਦਲੇ ਕਿੰਨਾ ਹੈ ਜਾਨੀ ਕਿ 70 ਰੁਪਏ ਦੇ ਬਦਲੇ ਇੱਕ ਯੂਐਸਏ ਡਾਲਰ ਮਿਲਦਾ ਸੀ ਹੁਣ ਸਿਰਫ ਮੈਨੂੰ ਕੀ ਆ 80 ਰੁਪਏ ਦੇ ਬਦਲੇ ਯੂਐਸਏ ਡਾਲਰ ਮਿਲਦਾ ਹੈ ਤਾਂ ਇਟਸ ਮੀਨਸ ਮੇਰੀ ਜਿਹੜੀ ਡੋਮੈਸਟਿਕ ਕੰਟਰੀ ਹੈ ਉਹਦੀ ਵੈਲਿਊ ਡਾਲਰ ਦੇ ਕੰਪੈਰੀਜ਼ਨ ਘਟ ਗਈ ਹੈ ਦਿਸ ਇਜ਼ ਦਾ ਡੈਪਰੀਸੀਏਸ਼ਨ ਇਨ ਡੋਮੈਸਟਿਕ ਕਰੰਸੀ ਇਹਦੇ ਥਰੂ ਵੀ ਸਾਡਾ ਬੀਓਪੀ ਤੇ ਐਕਸਪੋਰਟ ਇੰਪੋਰਟ ਤੇ ਇਫੈਕਟ ਪਏਗਾ ਤਾਂ ਐਪਰੀਸੀਏਸ਼ਨਸ ਨੂੰ ਆਪਾਂ ਕੀ ਕਹਿੰਦੇ ਆ ਰੀਵੈਲੂਏਸ਼ਨ ਐਂਡ ਡੈਪਰੀਸੀਏਸ਼ਨ ਨੂੰ ਆਪਾਂ ਕੀ ਕਹਿੰਦੇ ਆ ਡੀਵੈਲੂਏਸ਼ਨਸ ਕਿ ਆਪਣੀ ਕਰੰਸੀ ਦੀ ਵੈਲਿਊ ਦੂਸਰੀ ਕਰੰਸੀ ਦੇ ਕੰਪੈਰੀਜ਼ਨ ਕੀ ਹੈ ਘਟ ਚੁੱਕੀ ਹੈ ਐਂਡ ਉਸ ਤੋਂ ਬਾਅਦ ਹੈ ਫਰੋਮ ਨੋਮੀਨਲ ਟੂ ਰੀਅਲ ਐਕਸਚੇਂਜ ਰੇਟ ਕਹਿੰਦੇ ਨੋਮੀਨਲ ਟੂ ਰੀਅਲ ਐਕਸਚੇਂਜ ਰੇਟ ਦੇ ਵਿੱਚ ਆਪਾਂ ਕਿੱਦਾਂ ਆਉਂਦੇ ਆ ਹਾਊ ਡੂ ਵੀ ਕੰਸਟਰਕਟ ਦੈਟ ਰੀਅਲ ਐਕਸਚੇਂਜ ਰੇਟ ਬਿਟਵੀਨ ਦਾ ਡਾਲਰ ਐਂਡ
ਯੂਰੋ। ਕਿ ਰੀਅਲ ਐਕਸਚੇਂਜ ਰੇਟ ਆਪਾਂ ਕਿੱਦਾਂ ਦੇਖ ਸਕਦੇ ਹਾਂ ਡਾਲਰ ਤੇ ਯੂਰੋ ਦੇ ਵਿੱਚ, ਦਾ USA dollar and the euro area produce many goods. We want to construct a real exchange rate that reflects the relative price of the goods. Means ਇਹਦੇ ਵਿੱਚ ਗੁੱਡਸ ਨੂੰ ਲਿੱਤਾ ਜਾਂਦਾ ਹੈ, ਉਹਨਾਂ ਦੇ ਰਿਲੇਟਿਵ ਪ੍ਰਾਈਸਿਸ ਨੂੰ ਲਿੱਤਾ ਜਾਂਦਾ ਹੈ, ਜਿੰਨੀਆਂ ਗੁੱਡਸ ਪ੍ਰੋਡਿਊਸ ਕੀਤੀਆਂ ਜਾਂਦੀਆਂ ਨੇ USA ਡਾਲਰਸ ਦੇ ਵਿੱਚ in terms of all the goods produced in euro area. We must use a price index for all goods produced in USA and a price index of all goods produced in the euro area. ਯੂਰੋ ਤੋਂ ਯੂਐਸਏ ਦੇ ਵਿੱਚ ਜਿੰਨੀਆਂ ਵੀ ਗੁੱਡਸ ਆਪਾਂ ਪ੍ਰੋਡਿਊਸ ਕਰਦੇ ਹਾਂ ਉਹਨਾਂ ਦਾ ਪ੍ਰਾਈਸ ਇੰਡੈਕਸ ਦੇਖਿਆ ਜਾਂਦਾ ਹੈ, ਤੇ ਇਹਦੇ ਵਿੱਚ ਕਹਿੰਦੇ ਪੀ ਪ੍ਰਾਈਸ ਵੀ ਦਾ ਜੀਡੀਪੀ ਡਿਫਾਲਟਰ ਐਟ ਦਾ ਯੂਐਸਏ, ਠੀਕ ਹੈ। ਜੀਡੀਪੀ ਡਿਫਾਲਟਰਸ ਫॉर द ਯੂਰੋ ਏਰੀਆ ਜਿਹੜਾ ਰੂਲ ਸਮਾਲ ਡਿਨੋਟ ਫੋਰਨ ਵੇਰੀਏਬਲਸ ਨੂੰ ਦੱਸਦਾ ਹੈ। Then the price of USA goods in dollar is P multiplying by the exchange rate E. The price of dollar in terms of euro gives us price of USA goods in the Europe EP. Then EP ਦੇ ਥਰੂ ਆਪਾਂ ਇਹਨੂੰ ਚੈੱਕ ਕਰ ਸਕਦੇ ਹਾਂ। EP ਕੀ ਆ, ਕਹਿੰਦੇ the price of USA goods in euros ਦੇ ਵਿੱਚ ਹੈ, USA ਦੇ ਵਿੱਚ ਗੁੱਡਸ ਦਾ ਪ੍ਰਾਈਸ ਇਨ ਯੂਰੋਜ਼ ਦੇ ਵਿੱਚ ਹੈ। the price of euro area goods in euro is P star. The real exchange rate symbols say are the price of USA goods in terms of euros areas goods is thus given by R is equal to EP divided by P the star. ਇਹਦੇ ਥਰੂ ਆਪਾਂ ਜਿਹੜਾ ਹੈ nominal to real exchange rate ਆਪਣੀ ਕੱਢ ਸਕਦੇ ਹਾਂ। ਇਹਦੇ ਵਿੱਚ ਰੀਅਲ ਐਪਰੀਸੀਏਸ਼ਨ ਵੀ ਆਉਂਦਾ ਜਦੋਂ ਕਹਿੰਦੇ ਐਨ ਇਨਕਰੀਜ਼ ਇਨ ਰੀਅਲ ਐਕਸਚੇਂਜ ਰੇਟ ਹੁੰਦਾ ਹੈ, ਐਨ ਇਨਕਰੀਜ਼ ਇਨ ਰਿਲੇਟਿਵ ਪ੍ਰਾਈਸ ਆਫ ਡੋਮੈਸਟਿਕ ਗੁੱਡਸ ਇਨ ਟਰਮਸ ਆਫ ਫੋਰਨ ਗੁੱਡਸ, ਇਟ ਇਜ਼ ਕਾਲਡ ਰੀਅਲ ਐਪਰੀਸੀਏਸ਼ਨ। ਜਦੋਂ ਰੀਅਲ ਐਕਸਚੇਂਜ ਰੇਟ ਦੇ ਵਿੱਚ ਕੀ ਹੁੰਦਾ ਹੈ, ਇਨਕਰੀਜ਼ ਹੁੰਦਾ ਹੈ। ਐਂਡ ਉਸ ਤੋਂ ਬਾਅਦ ਨੈਕਸਟ ਹੈ ਆਪਣਾ ਇੰਟਰਸਟ ਪੈਰਿਟੀ ਇਕੁਏਸ਼ਨ। ਦੈਨ ਆਪਾਂ ਦੇਖਦੇ ਕਿ ਇੰਟਰਸਟ ਪੈਰਿਟੀ ਇਕੁਏਸ਼ਨ ਕੀ ਹੈ, डिटर्मिनेशन ऑफ इक्विलिब्रियम रेट भी देखेंगे। तो तुसी देख सकते हो थ्योरीज ऑफ एक्सचेंज रेट दी डिफरेंट थ्योरीज ने। इन्हां दे विच फर्स्ट है अपनी मिंट पार थ्योरी एंड परचेजिंग पावर पैरिटी थ्योरी एंड बैलेंस ऑफ पेमेंट थ्योरी। तो इहदे विच एक होर है इंटरस्ट पैरिटी इक्वेशंस। द इंटरस्ट पैरिटी इक्वेशन की है, कहते opens in the financial market implies that people's financial institutions। ਹੁਣ ਦੇਖੋ ਜਿਹੜਾ ਰੇਟ ਆਫ ਇੰਟਰਸਟ ਹੈ ਉਹ ਫਾਈਨੈਂਸ਼ੀਅਲ ਇੰਸਟੀਟਿਊਸ਼ਨਸ ਦੇ ਦੁਆਰਾ ਜਿਹੜਾ ਹੈ ਫਿਕਸ ਕੀਤਾ ਜਾਂਦਾ ਹੈ। ਕਹਿੰਦੇ ਇੰਟਰਸਟ ਪੈਰਿਟੀ ਇਕੁਏਸ਼ਨ ਆ ਜਿਹੜੀ ਸਾਨੂੰ ਉਹ ਦੱਸਦੀ ਹੈ ਰਿਲੇਸ਼ਨਸ਼ਿਪ ਬਿਟਵੀਨ ਦਾ ਇੰਟਰਸਟ ਐਂਡ ਐਕਸਚੇਂਜ ਰੇਟ। ਫਾਈਨੈਂਸ਼ੀਅਲ ਮਾਰਕੀਟ ਦੇ ਵਿੱਚ ਕਹਿੰਦੇ ਜਿਹੜੇ ਪੀਪਲਸ ਨੇ ਉਹਨਾਂ ਦੀ ਇਨਵੈਸਟਮੈਂਟ ਟਰਸਟ ਕਹਿੰਦੇ ਕਿਸ ਬਿਹਾਫ ਤੇ ਹੁੰਦੀ ਆ, ਫਾਈਨੈਂਸ਼ੀਅਲ ਇੰਸਟੀਟਿਊਸ਼ਨ ਤੇ ਬਿਹਾਫ ਤੇ ਹੁੰਦੀ ਆ। ਕਹਿੰਦੇ face a new financial decisions when we hold domestic assets and a foreign assets, they have to make a choice between the holding of domestic interest paying assets versus foreign interest paying assets। ਕਹਿੰਦੇ ਉਹਨਾਂ ਨੂੰ ਕੀ ਆ ਕੰਪੈਰੀਜ਼ਨ ਕਰਨਾ ਪੈਂਦਾ ਹੈ ਡੋਮੈਸਟਿਕ ਇੰਟਰਸਟ ਪੇਅਰ ਐਸੈਟਸ ਨੂੰ ਐਂਡ ਜਿਹੜਾ ਹੈ ਫੋਰਨ ਇੰਟਰਸਟ paying assets. Now, let us think that these assets for now are domestic 1-year bond and foreign 1-year bond. For example, choice between USA 1-year bond and Euro 1-year bond. From your point of view, USA investor, suppose you decide to hold USA bond. ਕਹਿੰਦੇ two factors ਇਹਦੇ ਵਿੱਚ importance ਨੇ will decided on the bonds you should hold ਕਿ ਤੁਸੀਂ ਕਿਸ अपने बॉन्ड नो होल्ड करना चाहते हो। द रिलेटिव इंटरेस्ट रेट्स इन यूएसए एंड द यूरो एरिया, द एक्सपेक्टेड nominal exchange rate between dollar and euro. You should know that it is expected exchange rate with due to interest rate involves certain uncertainty। ਇਹਦੇ ਵਿੱਚ uncertainty ਹੁੰਦੀ ਹੈ ਕਿਉਂਕਿ interest rate ਦੇ through exchange rate ਵੀ increase decrease ਹੋ ਸਕਦਾ। If investment in a currency is found to be risky, there is a sudden and widespread outflow of capital from the country. Such conditions lead to unexpected and sustainable depreciations of that currency। कहते assume करो investors financial investors ने जड़े care only about the expected rate of returns and therefore want to hold only the assets with the highest expected rate returns। In case of both USA bonds and Euro bonds are to be held,
they must have the same expected rate to returns in the words following the relationship must hold ਜਿਵੇਂ ਕਿ ਤੁਸੀਂ equations ਦੇਖ ਸਕਦੇ ਹੋ reorganizations the above we have 1 plus rt bracket 1 is equal to et 1 plus rt star bracket 1 divided by et ty plus 1 तो नीचे भी 1 plus rt is equal to 1 plus rt star et divided by et t plus 1 ਇਹ ਇੰਟਰਸਟ ਐਂਡ ਆ ਸਾਨੂੰ ਐਕਸਚੇਂਜ ਰੇਟ ਦੇ ਵਿੱਚ ਰਿਲੇਸ਼ਨਸ਼ਿਪ ਨੂੰ ਦੱਸਦਾ ਹੈ and the next is asset market approach to exchange rate determination ਜਿਹੜੀ asset market approach ਹੈ ਉਹ exchange rate ਨੂੰ ਕਿੱਦਾਂ determination ਕਰਦੀ ਆ market determination ਨਾ ਕਹਿੰਦੇ exchange rate exhibited considerable volatility a variety of students showed that volatility of short run exchange rate returns in distinction from shock or bond market volatility. Because of this, similarly, most economists ne jade rely on asset market models to explain short run jada hai exchange rate behaviors. Mostly short run exchange rate behaviors को use किया जाता है asset price today are determined by large part of expectations in future performance of an assets if people think an assets will rise in value in futures अगर लगता है किसी भी अपने इन्वेस्टर्स ਨੂੰ ਕਿ ਫਿਊਚਰਸ ਦੇ ਵਿੱਚ ਕੋਈ ਵੀ ਐਸੈਟਸ ਜਿਹਦੇ ਵਿੱਚ ਅਸੀਂ ਇਨਵੈਸਟ ਕਰ ਰਹੇ ਹਾਂ ਉਹ ਵੈਲਿਊ ਫਿਊਚਰ ਦੇ ਵਿੱਚ ਰਾਈਜ਼ ਕਰੇਗਾ they will be willing to pay more for that assets today its price will tend to rise the same logic hold to foreign currencies ਕਹਿੰਦੇ ਸੇਮ ਐਦਾਂ ਫੋਰਨ ਕਰੰਸੀਜ਼ ਦੇ ਵਿੱਚ ਵੀ ਹੁੰਦਾ ਹੈ ਫੋਰਨ ਕਰੰਸੀ ਦੇ ਵਿੱਚ ਵੀ ਅਗਰ ਸਾਨੂੰ ਲੱਗਦਾ ਹੈ ਕਿ ਸਾਡੇ ਕਰੰਸੀਜ਼ ਦੀ ਵੈਲਿਊ ਇਨਕਰੀਜ਼ ਹੋਏਗੀ ਦੂਸਰੇ ਦੀ ਡਿਕਰੀਜ਼ ਹੋਏਗੀ ਤਾਂ ਆਪਾਂ ਉਹਨਾਂ ਨੂੰ ਮੋਰ ਬਾਈ ਕਰਨਾ ਚਾਹੁੰਦੇ ਆ ਐਕਸਪੈਕਟਡ ਰੇਟ ਆਫ ਰਿਟਰਨਸ ਟੂ ਐਸੈਟਸ ਕੀ ਹੁੰਦਾ ਹੈ ਕਿ ਕਿਸ ਰੇਟ ਦੇ ਨਾਲ ਸਾਨੂੰ ਐਸੈਟਸ ਤੋਂ ਰਿਟਰਨ ਮਿਲੇਗਾ ਸਪੋਜ਼ ਕਹਿੰਦੇ ਟੂਡੇ ਯੂਰੋ ਡਾਲਰ ਰੇਟ ਇਜ਼ 1 per dollars the exchange rate you expect after 1 year 1.5 per dollar मतलब ਤੁਸੀਂ ਐਸੈਟ ਦੇ ਵਿੱਚ ਇਨਵੈਸਟ ਕਰ ਰਹੇ ਹੋ ਮੰਨ ਲਓ ਕਹਿੰਦੇ ਜਿਹੜਾ ਡਾਲਰ ਹੈ ਉਹਦਾ ਪ੍ਰਾਈਸ ਹੁਣ 1 ਹੈ 1 ਡਾਲਰ एंड उस तो बाद फिर किया 1.5 डॉलर इंक्रीज हो जाएगा 0.5 इंक्रीज हो जाएगा देन एक्सपेक्टेड रेट ऑफ डॉलर एप्रिसिएशन अगेंस्ट द यूरो इज 1.5 minus 1 डिवाइड बाय 1 is equal to 0.5 5% ਜਿਹੜਾ ਹੈ ਆਪਣਾ increase ਹੋਇਆ ਹੈ exchange rate it means that euro deposits must gives 5% extra returns than a dollar deposits ਕਿ ਅਗਰ ਯੂਰੋ ਦੇ ਵਿੱਚ ਡਿਪੋਜ਼ਿਟ ਕਰਾਂਗੇ ਤਾਂ ਡਾਲਰਸ ਦੇ ਨਾਲੋਂ 5% ਸਾਨੂੰ ਐਕਸਟਰਾ ਮਿਲੇਗਾ then फिर ਕੀ ਹੋਏਗਾ now suppose that today exchange rate suddenly jump to डॉलर 1.3 पर बट द मतलब गिर गया डॉलर 1.3 हो गया then expected future rate is still 1.5% euro the expected rate appreciation is now only 1.5 minus 1.3 divided by 1.9% instead of 5% 5% तो कट के 1.5 1.9% हो गया since RE has not changed the dollar returns on euro deposits, which is difference between RE and expected rate of appreciations have risen by 3 by 1%. To show the fixed values of expect futures euro and dollar exchange rate and the euro interest rate. कि futures ਦੇ ਵਿੱਚ ਜਿਹੜਾ ਹੈ ਆਪਣਾ interest rate euros ਤੇ dollars ਦਾ prices ਕੀ ਰਹੇਗਾ that ਤੁਸੀਂ ਡਾਇਗਰਾਮ ਦੇਖ ਸਕਦੇ ਹੋ ਐਕਸਪੈਕਟਡ ਰੇਟ ਆਫ ਰਿਟਰਨ ਟੂ ਐਸੈਟ ਕਿ ਅਗਰ ਅਸੀਂ ਕਿਸੇ ਵੀ ਐਸੈਟਸ ਦੇ ਵਿੱਚ ਇਨਵੈਸਟ ਕਰ ਰਹੇ ਹਾਂ ਤਾਂ ਉਹਦਾ ਰਿਟਰਨ ਕੀ ਹੋਏਗਾ ਐਕਸਪੈਕਟਡ ਰੇਟ ਕੀ ਹੋਏਗਾ ਇਨਕਰੀਜ਼ ਹੋਏਗਾ ਜਾਂ ਡਿਕਰੀਜ਼ ਹੋਏਗਾ ਮੋਸਟਲੀ ਅਸੀਂ ਉਸੇ ਐਸੈਟ ਦੇ ਵਿੱਚ ਪੈਸਾ ਲਗਾਵਾਂਗੇ ਜਿਹਦਾ ਜਿਹੜਾ ਰੇਟ ਹੈ ਇਨਕਰੀਜ਼ ਹੋਵੇ ਤਾਂ ਇਲਸਟ੍ਰੇਟ ਦਾ ਇਹਦੇ ਵਿੱਚ ਤੁਸੀਂ ਐਕਸਪੈਕਟਡ ਰੇਟ ਆਫ ਰਿਟਰਨ ਆਫ ਯੂਰੋ ਦੇ ਸਕਦੇ ਹੋ ਫਿਕਸਡ ਵੈਲਿਊਜ਼ ਆਫ the expected future euro dollar exchange rate and euro interest rate the relationship between today's euro ਤੇ dollars ਦੇ ਵਿੱਚ relationship ਦਿਖਾਇਆ ਹੋਇਆ ਹੈ ਤਾਂ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ expected dollar returns on euro deposits in an upward sloping ਕਹਿੰਦੇ ਇਹਦੇ ਵਿੱਚ upward sloping ਹੈ ਜਿਹੜੀ curve है आर आर कर्व दिखाई जा रही है जो लेफ्ट राइट की है अपवर्ड है
जो पॉजिटिव रिलेशनशिप शो कर रही है। तो ਇਹਦੇ ਵਿੱਚ ਕੀ ਆ ਵੈਲਿਊਜ਼ ਆਫ ਐਕਸਪੈਕਟਡ ਯੂਰੋ ਡਾਲਰ ਐਕਸਚੇਂਜ ਰੇਟ ਐਂਡ ਯੂਰੋ ਇੰਟਰਸਟ ਰੇਟ ਦ ਰਿਲੇਸ਼ਨਸ਼ਿਪ ਬਿਟਵੀਨ today's euro dollar exchange rate the expected dollar returns on euro deposit in upward sloping exchange ਕਹਿੰਦੇ o axis ਤੇ exchange rate of return in dollar ਲਿੱਤਾ ਹੋਇਆ ਹੈ and o y ਤੇ exchange rate ਲਿੱਤਾ ਹੋਇਆ ਹੈ ਡਾਲਰ ਤੇ ਯੂਰੋ ਦਾ ਲੈਫਟ ਰਾਈਟ ਡਾਊਨ ਹੈ ਅਪਵਰਡ ਹੈ ਆਰ ਆਰ ਕੀ ਐਸੈਟਸ ਦੇ ਵਿੱਚ ਜਿਵੇਂ ਕਿ ਇਨਵੈਸਟ ਕਰਦੇ ਆ ਤਾਂ ਜਿਹੜਾ ਰਿਟਰਨ ਹੈ ਉਹ ਵੀ ਕੀ ਹੁੰਦਾ ਹੈ ਇਨਕਰੀਜ਼ ਹੁੰਦਾ ਹੈ ਡਾਲਰਸ ਦੇ ਵਿੱਚ ਤਾਂ ਲੈਫਟ ਰਾਈਟ ਕੀ ਆਪਣਾ ਐਸੈਟਸ ਦੇ ਵਿੱਚ ਇਨਵੈਸਟ ਯੂਰੋ ਤੇ ਡਾਲਰਸ ਦੇ ਵਿੱਚ ਕੀ ਆ ਪੋਜ਼ਿਟਿਵ ਰਿਲੇਸ਼ਨਸ਼ਿਪ ਦਿਖਾ ਰਿਹਾ ਹੈ and the next is foreign exchange market equilibrium ਜਿਹਨੂੰ ਆਪਾਂ asset market equilibrium ਵੀ ਕਹਿੰਦੇ ਆ ਤਾਂ foreign exchange market equilibrium ਕਦੋਂ ਹੋਏਗਾ ਕਹਿੰਦੇ foreign exchange market will be in equilibrium when interest parity condition holds foreign exchange market is in equilibrium when deposits of all currencies often the same expected rate of returns ਜਿੰਨੀਆਂ ਵੀ ਕਹਿੰਦੇ ਕਰੰਸੀਜ਼ ਡਿਪੋਜ਼ਿਟ ਹੁੰਦੀਆਂ ਨੇ ਉਹਨਾਂ ਦਾ ਸੇਮ ਜੋ ਰੇਟ ਐਕਸਪੈਕਟ ਕੀਤਾ ਗਿਆ ਹੈ ਰਿਟਰਨਸ ਦੇ ਵਿੱਚ ਉਹ ਉਨਾ ਹੀ ਹੈ the condition that expected returns is called the interest parity condition let us we see why foreign exchange market is in equilibrium when the interest parity condition holds suppose that dollar interest rate is 6% and euro interest rate is 10% what dollar is expected to appreciate at 6% over a years in these circumstances the expected rate returns on the euro deposit will be 2% then lower than the expected rates जो 6 किया गया सी और 2 है तो इट्स मींस इक्विलिब्रियम नहीं हैगा अगर कहंदे जो अपन एक्सपेक्ट किया सी 6 उना ही एक्चुअल दे विच है तद की है foreign exchange market ਦੇ ਵਿੱਚ equilibrium ਦੀ position ਹੈ when all expected rates of returns are equal there is no excess supply of certain type of deposit and no excess demand for another thus the foreign exchange market is in equilibrium with the following conditions and the following conditions ਦੇ ਵਿੱਚ ਹੀ ਜਿਹੜਾ ਹੈ ਆਪਣਾ foreign exchange market equilibrium ਦੇ ਵਿੱਚ ਹੋ ਸਕਦੀ ਆ ਜਦੋਂ ਕਹਿੰਦੇ expected rate of return in on dollar deposit जो एक्सपेक्टेड रेट है साडा डॉलर डिपॉजिट दे रिटर्न्स दे विच किस चीज दे इक्वल है एक्सपेक्टेड रेट ऑफ रिटर्न और यूरो डिपॉजिट जो यूरो दे विच डिपॉजिट किया है उस दे एक्सपेक्टेड रेट दे इक्वल है तद ही अपना जेड़ा है मार्केट दे विच इक्विलिब्रियम दी पोजीशन है कि डॉलर ते यूरो दोनों दे विच आपां ने सेम जेड़ा है डिपॉजिट किया है ते उन्हां दे रिटर्न्स भी किने सेम एक्सपेक्टेड किए गए ने जेड़े कि इक्वल ने तद मार्केट दे विच की होएगी इक्विलिब्रियम दी पोजीशन होएगी जिवें कि तुसी ਨੈਕਸਟ ਡਾਇਗਰਾਮ ਦੇ ਵਿੱਚ ਦੇਖ ਸਕਦੇ ਹੋ ਇਸ ਦੇ ਵਿੱਚ ਕੀ ਆ O X ਅਕਸਿਸ ਤੇ USA ਡਾਲਰ ਹੈ ਐਂਡ OY ਤੇ ਯੂਰੋ ਹੈ ਐਂਡ ਜਿਹੜੀ ਹੈ ਆਪਣੀ diagram which ਤੁਸੀਂ ਦੇਖ ਸਕਦੇ ਹੋ vertical schedule indicates RUS the term of dollar deposit measured in the terms of dollar and the upward sloping schedule ਜਿਹੜਾ RR ਹੈ RR shows how the expected returns on euro deposits the returns ਨੂੰ ਦਿਖਾ ਰਿਹਾ ਹੈ measured in the terms of dollar depends upon the current euro dollar exchange rate the equilibrium euro dollars rate is one indicated by interactions of two schedules ਜਿੱਥੇ euros ਤੇ dollars ਦੀਆਂ ਦੋਨੇ ਜਿਹੜੀਆਂ curves ਨੇ ਇੱਕ ਦੂਸਰੇ ਨੂੰ interact ਕਰਦੀਆਂ ਨੇ ਤਾਂ ਕਿੱਥੇ interact ਕਰਦੀਆਂ ਨੇ 1 ਤੇ interact ਕਰਦੀਆਂ ਨੇ at this ਕਹਿੰਦੇ 1 point ਤੇ ਕੀ ਆ at this exchange rate the return on dollar and euro deposit are equal ਜਿੱਥੇ ਕਹਿੰਦੇ euro return or dollar deposit and expected return or euro deposit ਜਿਹੜੀ RR curve ਹੈ ਤੇ ਡਾਲਰ ਵਾਲੀ curve ਹੈ ਇੱਕ ਦੂਸਰੇ ਨੂੰ 1 ਤੇ ਕੀ ਆ ਕੱਟ ਕਰ ਰਹੀਆਂ ਨੇ ਇੰਟਰਸੈਕਟ ਕਰ ਰਹੀਆਂ ਨੇ that one point is a equilibrium point ਠੀਕ ਹੈ जो जिथे कहते सैटिस्फैक्शन जी है इंटरस्ट पैरिटी कंडीशन से दिखाई जा रही है एंड अगर आप वर्टिकल शेड्यूल इंडिकेट्स द रिटर्न टू डॉलर डिपॉजिट्स measured in the dollar and RR schedules which represent the relationship between expected return in euro deposit measured in the dollars ते ऊपर है किया डॉलर डिपॉजिट्स ज्यादा ने एंड जेडे अपना यूरो डिपॉजिट्स के रिटर्न्स घट ने एंड नीचे अगर गल करिए 1 तो नीचे तब जेडे है अपने कोल यूरो डिपॉजिट्स के रिटर्न्स ज्यादा ने डॉलर डिपॉजिट के रिटर्न्स घट ने ते इक्विलिब्रियम दी पोजीशन कित्थे है एसेट्स दे विच 1 ते है
तो ये सीगा अपना एसेट्स मार्केट दे विच फॉरेन एक्सचेंज मार्केट दे विच इक्विलिब्रियम एंड द नेक्स्ट इज परचेजिंग पावर पैरिटी परचेजिंग पावर पैरिटी थ्योरीज ऑफ एक्सचेंज रेट दे विच थ्री थ्योरीज ने मिंट पार थ्योरी परचेजिंग पावर पैरिटी थ्योरी एंड बैलेंस ऑफ पेमेंट थ्योरी द फर्स्ट मिंट पार थ्योरी की हुंदी है डिटरमिनेशन ऑफ एक्सचेंज रेट इन गोल्ड स्टैंड अगर ਆਪਾਂ ਮਿੰਟ ਪਾਰ ਥਿਊਰੀ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਜਿਹੜਾ ਐਕਸਚੇਂਜ ਰੇਟ ਹੁੰਦਾ ਉਹਦਾ ਡਿਟਰਮੀਨੇਸ਼ਨ 골ਡ ਸਟੈਂਡਰਡਸ ਦੇ ਵਿੱਚ ਹੁੰਦਾ ਹੈ ਮਿਸ ਮੈਟੈਲਿਕ ਸਟੈਂਡਰਡਸ 골ਡ ਮੈਟੈਲਿਕ 골ਡ ਸਿਲਵਰ ਸਟੈਂਡਰਡਸ ਦੇ ਵਿੱਚ ਕਹਿੰਦੇ ਅਕੋਰਡਿੰਗ ਟੂ ਦਿਸ ਥਿਊਰੀ two currencies are on metallic standards then the rate of exchange of their currencies is determined on the basis of weight of gold and silver contained in their currency units ਜੋ ਵੀ ਕਹਿੰਦੇ 골ਡ ਅਤੇ ਸਿਲਵਰਸ ਕਰੰਸੀਸ ਕੰਟੇਨ ਕਰਦੀਆਂ ਨੇ ਉਹਨਾਂ ਦੀ ਵੈਲਿਊ ਉਹਨਾਂ ਦੇ ਉੱਪਰ ਹੀ ਹੁੰਦੀ ਆ ਵੀ ਡਿਸਕਸ ਦਿਸ ਥਿਊਰੀ ਇਨ ਰਿਲੇਸ਼ਨ ਟੂ 골ਡ ਸਟੈਂਡਰਡ a currency is said to be gold standards when the monetary authority of the currency is willing to buy or sell gold at the fixed price to an unlimited extent value of currency is equal to the value of gold external value of currency is expressed in the terms of fixed weight or gold there is a freedom of export and import of gold ਇਹਦੇ ਵਿੱਚ ਜਿਵੇਂ ਕਿ ਡਿਟਰਮੀਨੇਸ਼ਨ ਆਫ ਐਕਸਚੇਂਜ ਰੇਟ ਜਿਹੜੀ ਹੈ ਆਪਣੀ ਮਿੰਟ ਪਾਰ ਥਿਊਰੀ ਮੇ 골ਡ ਤੇ ਸਿਲਵਰ ਦੇ ਸਟੈਂਡਰਡ ਦੇ ਵਿੱਚ ਜਿਵੇਂ ਕਿ 1 ਪਾਉਂਡ ਕਿਸ ਚੀਜ਼ ਦੇ ਇਕੁਅਲ ਹੈ 1 ਪਾਉਂਡ ਦੀ ਵੈਲਿਊ ਕਿੰਨੀ ਹੈ 5 grams of gold ਦੇ ਇਕੁਅਲ ਐਂਡ $1 ਦੀ ਵੈਲਿਊ ਕਿੰਨੀ ਹੈ 1 grain of gold ਐਂਡ 1 pound ਦੀ ਵੈਲਿਊ ਕਿੰਨੀ ਹੈ $5 ਦੇ ਇਕੁਅਲ and $1 ਦੀ ਵੈਲਿਊ ਕਿੰਨੀ ਹੈ 1 divided by 5 pound ਦੇ ਵਿੱਚ ਠੀਕ ਹੈ this is the mint par theory and ਦੂਸਰਾ ਹੈ ਆਪਣਾ purchasing power parity theory ਤਾਂ ਹੁਣ purchasing power parity theory ਕੀ ਹੈ rate of exchange under inconvertible paper currency is determined by purchasing power ਪੈਰਿਟੀ ਥਿਊਰੀ ਜਦੋਂ ਕਹਿੰਦੇ ਇਨਕਨਵਰਟੀਬਲ ਪੇਪਰ ਕਰੰਸੀ ਦੇ ਵਿੱਚ ਕਹਿੰਦੇ ਰੇਟ ਆਫ ਐਕਸਚੇਂਜ ਸਾਨੂੰ ਦੱਸਿਆ ਜਾਂਦਾ ਹੈ ਅਕੋਰਡਿੰਗ ਟੂ ਦਿਸ ਥਿਊਰੀ ਰੇਟ ਆਫ ਐਕਸਚੇਂਜ ਇਨ ਸਚ ਕੰਟਰੀਜ਼ ਡਿਟਰਮਾਈਨਡ ਬਾਈ ਦਾ ਰੇਸ਼ੀਓ ਆਫ ਦਾ purchasing power of their respective currency ਕਿ ਜਿੰਨੀਆਂ ਵੀ respective currencies ਨੇ different currencies ਦੀਆਂ ਉਹਨਾਂ ਦੀ purchasing power ਕੀ ਹੈ ਉਹਨਾਂ ਤੋਂ ਅਸੀਂ ਕਿੰਨਾ ਖਰੀਦ ਸਕਦੇ ਹਾਂ according to some economists this theory was first propounded by ਜੌਨ ਵੈਟਲੇ ਨੇ ਫਰਸਟ ਇਹਨੂੰ ਪ੍ਰੋਪਾਉਂਡ ਕੀਤਾ ਸੀਗਾ ਇਹਦੇ ਬਾਅਦ ਵਿਲੀਅਮ ਬਲੈਕ ਐਂਡ ਡੇਵਿਡ ਰਿਕਾਰਡੋ ਨੇ ਇਹਨੂੰ ਦੱਸਿਆ ਹੈ ਅਕੋਰਡਿੰਗ ਟੂ ਦਿਸ ਥਿਊਰੀ ਤਾਂ ਕੀ ਕਹਿੰਦੀ ਹੈ ਥਿਊਰੀ in countries having inconvertible paper currency standard rate of exchange is determined by the ratio of their mutual price value rate of exchange ਕਹਿੰਦੇ mutual price value levels ਦੇ ਥਰੂ ਇਹਨਾਂ ਦਾ ਫਿਕਸ ਕੀਤਾ ਜਾਂਦਾ ਹੈ it is the purchasing power parity of currency of these countries that constitutes the base of determinant rate of exchange between for instance in dollar in America one can purchase much wheat as the 55 in ਇੰਡੀਆ ਜਿਵੇਂ ਕਿ ਆਪਾਂ ਕੀ ਕਰ ਸਕਦੇ ਹਾਂ 55 ਸੀ ਕਿੰਨੀ ਇੰਡੀਆ ਦੇ ਵਿੱਚ ਵੀਟ ਲੈ ਸਕਦੇ ਹਾਂ ਠੀਕ ਹੈ ਐਂਡ ਫਿਰ ਇੰਡੀਆ ਦੇ ਵਿੱਚ ਕੀ ਆ ਡਾਲਰ ਐਂਡ ਇੰਡੀਅਨ ਰੁਪੀਸ ਵਿਲ ਬੀ $1 ਦੇ ਇਕੁਅਲ ਟੂ ਕੀ ਆ 55 ਰੁਪੀਸ ਦੇ ਇਕੁਅਲ ਕਿ 55 ਰੁਪੀਸ ਦੇ ਬਦਲੇ ਸਾਨੂੰ $1 ਮਿਲ ਸਕਦਾ ਹੈ ਐਂਡ 1 ਰੁਪੀਸ ਦੇ ਬਦਲੇ 1.8 ਸੈਂਟਸ ਉਹਦੀ ਕੀ ਆ ਵੈਲਿਊ ਹੈ then ਕਹਿੰਦੇ ਕੀ ਆ ਗਸਟਵ ਕੈਸਲ ਨੇ ਬੋਲਿਆ ਦਾ ਰੇਟ ਆਫ ਐਕਸਚੇਂਜ ਬਿਟਵੀਨ ਟੂ ਕੰਟਰੀਜ਼ must standards essentially to the quoted of internal purchasing power of these countries then ਕਹਿੰਦੇ two versions ਨੇ absolute versions ਇਸ theory ਦੇ and ਜਿਹੜਾ ਹੈ ਆਪਣਾ ਦੂਸਰਾ relative versions absolute version ਦੇ ਵਿੱਚ ਕੀ ਹੈ under paper currency standard rate of exchange between two countries is governed by the ratio of internal purchasing power of their respective currencies in other words according to absolute version exchange rate the relationship between internal purchasing power of different national currencies it will be determined the level which price level of two currencies state of parity for example supposing the price of 1 quintal of wheat in India 2200 and that America in $40 ਜਿਵੇਂ ਕੀ ਆ 1 ਕੁਆਂਟਲ ਵੀਟ ਦੀ ਵੈਲਿਊ ਕਿੰਨੀ ਹੈ ਆਪਣੇ ਇੰਡੀਆ ਦੇ ਵਿੱਚ 2200 ਰੁਪਏ ਹੈ ਐਂਡ ਅਮਰੀਕਾ ਦੇ ਵਿੱਚ ਕੀ ਹੈ $40 ਹੈ ਦੈਨ 1 ਕੁਆਂਟਲ ਵੀਟ ਕਹਿੰਦੇ ਆਪਾਂ $40 ਦੀ ਅਮਰੀਕਾ ਦੇ ਵਿੱਚ ਲੈ ਸਕਦੇ ਹਾਂ ਇੰਡੀਆ ਦੇ ਵਿੱਚ 2200 ਦੀ ਲੈ ਸਕਦੇ ਹਾਂ ਤਾਂ ਵੈਲਿਊ ਕੀ ਆ ਇੱਕ ਕਹਿੰਦੇ ਕੁਆਂਟਲ ਵੀਟ ਦੀ ਵੈਲਿਊ ਕਿੰਨੀ ਹੈ 2200 ਇਕੁਅਲ ਟੂ ਕੀ ਹੋਏਗਾ ਆਪਣਾ 40 rupees होएगा then किया इस तरह प्राइस ऑफ 1 क्विंटल ऑफ wheat in America $40 and India ਦੇ ਵਿੱਚ $22 ਹੋਏਗਾ
ਦਾ ਪਰਚੇਸਿੰਗ ਪਾਵਰ ਪੈਰਿਟੀ ਦੇ ਥਰੂ ਪਰਚੇਸਿੰਗ ਪਾਵਰ ਪੈਰਿਟੀ ਨੂੰ ਆਪਾਂ ਆਰ ਦੇ ਨਾਲ ਡਿਨੋਟ ਕਰਦੇ ਹਾਂ ਪਰਚੇਸਿੰਗ ਪਾਵਰ ਆਫ ਕਰੰਸੀ ਇਨ ਕੰਟਰੀ ਬੀ ਡਿਵਾਈਡ ਬਾਈ ਪਰਚੇਸਿੰਗ ਪਾਵਰ ਆਫ ਕੰਟਰੀ ਕਰੰਸੀ ਇਨ ਕੰਟਰੀ ਏ ਤਾਂ ਦੋਨਾਂ ਨੂੰ ਡਿਵਾਈਡ ਕਰਾਂਗੇ ਠੀਕ ਹੈ 40 into 1 2200 into 1 ਦੇ ਨਾਲ ਡਿਵਾਈਡ ਕਰਾਂਗੇ ਤਾਂ ਆਪਣੇ ਕੋਲ ਰੁਪੀਜ਼ 1 is equal to 1 divided by $55 ਨਿਕਲ ਆਏਗਾ ਐਂਡ ਦ ਨੈਕਸਟ ਇਜ਼ ਰਿਲੇਟਿਵ ਵਰਜ਼ਨਸ ਰਿਲੇਟਿਵ ਵਰਜ਼ਨਸ ਕੀ ਹੁੰਦਾ ਹੈ Relative version, according to Gustav Castle ने बोले हैं change in rate of exchange can be measured change in purchasing power of the currencies of two countries. If the price level of one country changes more than the price level of another countries, एक countries ਦੇ ਵਿੱਚ price level दूसरी countries ਦੇ ਨਾਲੋਂ increase हो जाए, then value of its countries will fall in the same ratio in comparison with the currency of other countries ਦਾ ਜਿੰਨਾ price increase ਹੋ ਰਿਹਾ ਦੂਸਰੀ ਦੀ ratio ਉਨੀ decrease ਹੋ ਰਹੀ ਆ if the exchange rate is $1 is equal to rupees 5 then price level is India is double whereas remain in the same in America then the received rate of exchange will be $1 is equal to 1110 मतलब की होएगा exchange rate increase decrease हो जाएगा and the next is monetary approach to exchange rate the theory of pp jehdi purchasing power parity theory hai it is the statement that exchange rate and domestic and foreign price level should move together in long run ਦੇ ਵਿੱਚ ਕਹਿੰਦੇ ਇਹ ਤਿੰਨੇ ਚੀਜ਼ਾਂ foreign price level domestic and exchange rate ਤਿੰਨੇ ਇੱਕੋ ਵਾਰ ਕੀ ਕਰਦੇ ਨੇ move ਕਰਦੇ ਨੇ that is the causes why any three variables to move close the circles we need to add elements to model this is done with the theory of exchange rate behaviors known as the monetary approach to exchange rate determinations ਕਹਿੰਦੇ monetary approach ਦੇ through monetary policy ਦੇ through ਜਿਹੜਾ exchange rate ਹੈ ਉਹਨੂੰ ਫਿਕਸ ਕੀਤਾ ਜਾਂਦਾ ਹੈ monetary market will be in equilibrium when the demand for money actually match the supply of money ਜਦੋਂ ਕਹਿੰਦੇ monetary market ਦੇ ਵਿੱਚ equilibrium ਹੋਏਗਾ ਆਪਣੀ ਡਿਮਾਂਡ ਫॉर ਮਨੀ ਇਕੁਅਲ ਟੂ ਡਿਮਾਂਡ ਫॉर ਜਿਹੜੀ ਹੈ ਸਪਲਾਈ ਆਫ ਮਨੀ ਦੇ ਇਕੁਅਲ ਹੋਏਗੀ ਉਸੇ ਤਰ੍ਹਾਂ ਉਸ ਦੇ ਵਿੱਚ ਮੋਨੇਟਰੀ ਪਾਲਿਸੀ ਦੇ ਥਰੂ ਡਿਮਾਂਡ ਤੇ ਸਪਲਾਈ ਦੇ ਵਿੱਚ ਮਨੀ ਦੇ ਵਿੱਚ ਇਨਕਰੀਜ਼ ਡਿਕਰੀਜ਼ ਕਰਕੇ ਆਪਾਂ ਐਕਸਚੇਂਜ ਰੇਟ ਡਿਟਰਮੀਨੇਸ਼ਨ ਕਰ ਸਕਦੇ ਹਾਂ ਐਕਸਚੇਂਜ ਰੇਟ ਨੂੰ ਇਕੁਇਲਿਬ੍ਰੀਅਮ ਦੀ ਪੋਜੀਸ਼ਨ ਦੇ ਵਿੱਚ ਲੈ ਸਕਦੇ ਹਾਂ ਤੇ ਮਨੀ ਮਾਰਕੀਟ ਦੇ ਵਿੱਚ ਇਕੁਇਲਿਬ੍ਰੀਅਮ ਕਿੱਥੇ ਹੋਏਗਾ ਐਕਸਚੇਂਜ ਰੇਟ ਦੇ ਵਿੱਚ ਇਕੁਇਲਿਬ੍ਰੀਅਮ ਕਿੱਥੇ ਹੋਏਗਾ ਡਿਟਰਮੀਨੇਸ਼ਨ ਆਫ ਐਕਸਚੇਂਜ ਰੇਟ ਇਕੁਇਲਿਬ੍ਰੀਅਮ ਜਿੱਥੇ ਕਹਿੰਦੇ ਦੋਨੇ ਆਪਣੇ ਜਿਹੜੀਆਂ ਕੰਟਰੀਜ਼ ਨੇ ਉਹਨਾਂ ਦੇ ਕਰੰਸੀਸ ਇਕੁਇਲਿਬ੍ਰੀਅਮ ਦੀ ਪੋਜੀਸ਼ਨ ਦੇ ਵਿੱਚ ਹੋਣਗੀਆਂ ਕਹਿੰਦੇ ਇਕੁਇਲਿਬ੍ਰੀਅਮ ਰੇਟ ਆਫ ਐਕਸਚੇਂਜ ਕਿੱਥੇ ਹੋਏਗਾ ਇਕੁਇਲਿਬ੍ਰੀਅਮ ਰੇਟ ਆਫ ਐਕਸਚੇਂਜ ਇਜ਼ ਡਿਟਰਮਾਈਨਡ ਵੇਅਰ ਡਿਮਾਂਡ ਫॉर ਫੋਰਨ ਐਕਸਚੇਂਜ ਇਕੁਅਲ ਟੂ ਸਪਲਾਈ ਫॉर ਫੋਰਨ ਐਕਸਚੇਂਜ ਜਿੱਥੇ ਡਿਮਾਂਡ ਫॉर ਫੋਰਨ ਐਕਸਚੇਂਜ ਸਪਲਾਈ ਫॉर ਫੋਰਨ ਐਕਸਚੇਂਜ ਦੀ ਇਕੁਅਲ ਹੋਏਗੀ ਉੱਥੇ ਜਿਹੜਾ ਹੈ ਐਕਸਚੇਂਜ ਰੇਟ ਉਹਨੂੰ ਫਿਕਸ ਕੀਤਾ ਜਾਏਗਾ ਐਕਸਚੇਂਜ ਰੇਟ ਜਿਹੜਾ ਇਕੁਇਲਿਬ੍ਰੀਅਮ ਦੇ ਵਿੱਚ ਹੋਏਗਾ equilibrium rate of exchange is determined where rate for demand for foreign exchange is equal to supply of foreign exchange it can also be studies in terms of demand and supply parameter to domestically countries ਜਿਵੇਂ ਕਿ supply for ਜਿਹੜੀ ਹੈ foreign currencies ਦੀ curve ਹੋਏਗੀ SS left right upward and demand for foreign currency ਦੀ curve ਕੀ ਹੋਏਗੀ left right downward ਹੋਏਗੀ ਜਿੱਥੇ ਦੋਨੇ intersect ਕਰਨਗੀਆਂ that is a equilibrium point ਜਿੱਥੇ exchange rate ਕੀ ਆ fix ਹੋਏਗਾ ਤੇ ਜਿਹੜੀ quantity ਉਹ ਵੀ ਕੀ ਹੋਏਗੀ fix ਹੋਏਗੀ ਇਹ ਸੀ ਆਪਣਾ ਅੱਜ ਦਾ ਟੌਪਿਕ ਜਿਸ ਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਫੋਰਨ ਐਕਸਚੇਂਜ ਦੀ ਗੱਲ ਕੀਤੀ ਆ ਫੋਰਨ ਐਕਸਚੇਂਜ ਦਾ ਮਤਲਬ ਜਿੱਥੇ ਕਹਿੰਦੇ ਡਿਫਰੈਂਟ ਕੰਟਰੀਜ਼ ਦੇ ਥਰੂ ਜਿਹੜੀਆਂ ਹੈ ਆਪਣੀਆਂ ਕਰੰਸੀਜ਼ ਨੂੰ ਐਕਸਚੇਂਜ ਕੀਤਾ ਜਾਂਦਾ ਹੈ ਤਾਂ ਉਹਨੂੰ ਆਪਾਂ ਕੀ ਕਹਿੰਦੇ ਆ ਐਕਸਚੇਂਜ ਰੇਟ ਕਹਿੰਦੇ ਆ ਤਾਂ ਫੋਰਨ ਐਕਸਚੇਂਜ ਰੇਟ ਰੈਜ਼ਮਾਈਨਸ ਕਹਿੰਦੇ ਐਕਸਚੇਂਜ ਰੇਟ ਫਲੈਕਸੀਬਲ ਵੀ ਹੋ ਸਕਦਾ ਤੇ ਫਿਕਸਡ ਵੀ ਹੋ ਸਕਦਾ ਹੈ ਫਲੈਕਸੀਬਲ ਐਕਸਚੇਂਜ ਰੇਟ ਇਕਨੋਮੀ ਦੇ ਵਿੱਚ ਮਾਰਕੀਟ ਦੇ ਵਿੱਚ ਫੋਰਨ ਮਾਰਕੀਟ ਦੇ ਵਿੱਚ ਡਿਮਾਂਡ ਕਰੰਸੀ ਦੀ ਤੇ ਸਪਲਾਈ ਦੇ ਥਰੂ ਕੀ ਹੋਏਗਾ ਫਿਕਸ ਹੋਏਗਾ ਐਂਡ ਜਿਹੜਾ ਫਿਕਸਡ ਐਕਸਚੇਂਜ ਰੇਟ ਹੈ ਉਹ ਗਵਰਨਮੈਂਟ ਦੇ ਥਰੂ ਫਿਕਸ ਹੋਏਗਾ ਤੇ ਐਕਸਚੇਂਜ ਰੇਟ ਰੈਜ਼ਮਾਈਨਸ ਦੇ ਵਿੱਚ ਫਲੋਟਿੰਗ ਐਕਸਚੇਂਜ ਰੇਟ ਹੈ fixed exchange rate are past prevailing past and bands exchange rate and managed floating exchange ਹੈ and nominal versus real exchange rate ਦੀ ਗੱਲ ਕੀਤੀ ਆ and interest parity theory mint par theory and ਫਿਰ purchasing poverty theory ਇਹ ਸਾਰੀਆਂ exchange rate ਦੀਆਂ theories ਨੇ expected rate of returns foreign exchange market equilibrium ਜਿੱਥੇ foreign exchange ਦੇ ਵਿੱਚ foreign currencies ਦੀ demand ਤੇ supply ਕੀ ਹੈ equal ਹੈ and purchasing poverty theory है जी absolute poverty purchasing poverty theory and relative poverty purchasing power theory ਇਹਦੀ two versions ਨੇ
ਇਹ ਸੀ ਆਪਣਾ ਅੱਜ ਦਾ ਟੌਪਿਕ ਜੋ ਇੱਥੇ ਹੀ ਖਤਮ ਹੁੰਦਾ ਹੈ। ਧੰਨਵਾਦ।